जस पंजाबी देख रहे सारे दर्शकों का जी आयां नूं मैं हां तुहाडे नाल हरकीरत सिंह आलूवालिया नॉर्थ अमेरिका दे विच वसदे सारे व्यूअर्स नूं मेरी तरफों प्यार भरी सत श्री अकाल लैके हाजिर हाँ जी तुहाडा हरमन प्यारा प्रोग्राम अज दा मुद्दा इस मंच दे उत्ते असीं कोशिश करदे हां कि उहनां धार्मिक मसलियां नूं उहनां सियासी मसलियां नूं उठा सकीए तां कि तुसीं अपने वैल्यूएबल फीडबैक और अपने सजैशनस सानूं फोन कॉल करके दे सको ते अज भी कोशिश करांगे उस मसले बारे जो कि वाकई ही गंभीर विषय बनिया होया क्योंकि कवायद लगाई जाती है कभी कभार जब विषय गंभीर बन जाते हैं तो फिर कोशिश होती है साड़ी टीम की कि असी तुहाडे सामने उन्हूं लेकर आइए और तुसी फैसला करो खुद आप कि आखिरकार इस मसले दे उत्ते की कुछ सानू सोचण दी लोड़ आ। जेकर मैं गल करा सियासी मसलियां दी जेकर मैं गल करा धार्मिक मसलियां दी तां मैनूं हमेशा ऐ लगदा है कि किथे ना किथे हुण जिहड़ा धर्म है या फिर जिहड़ी सियासत है ओह उत्ते जा रही है और धर्म थल्ले जा रहा क्योंकि सियासी रोटियां सेकण दे लई वख-वख जिहड़ी पार्टियां हन ओह अपनी क्रैडिट लैंदे होर दे विच इस तरीके नाल शमूलियत कर रही हैं कि उन्होंने लगता कि किथे असीं पिछे ना रह जाइए और उन्हूं लैके फिर वख-वख जिहड़े प्रतिक्रम हन ओह भी सामने आते हैं। जिक्र योग है कि पंजाब की सियासत भी अजिहियां गल्लां नूं बयान करती है और जब गल्लां निकल के सामने आउंदियां हन तां फिर खुद आप जिहड़ी संगत है दर्शक है वोटर है वह खुद डिसाइड करती है क्योंकि कहिंदे आ ना आपां ए पब्लिक है सब कुछ जानती है। लेकिन हुण हवा जिहड़ी पंजाब तों चल के इस धरती दे उत्ते पहुंची है सिख डायस्पोरा उन्हूं लैके कन्फ्यूज हो गया उहदे मन दे विच इक शंका पैदा हो गई है दुचित्ती पैदा हुई हुई है इहनूं लैके अज उही दुचित्ती और उसी गल दा निपटारा करन दी असीं अज कोशिश करांगे और तुहाडे सामने रखांगे अज दा मुद्दा। कोशिश हमेशा रहिंदी है कि असीं हर उस मसले दे उत्ते चाणना पाईए जो कि वाकई ही साडे दिलां दे नाल जुड़िया होया। लेकिन मैनू बदकिस्मती दे नाल कहना पैंदा पंजाब दी जिहड़ी राजनीति है पंजाब दे जिहड़े सियासतदान हन उच्चे कद दे नवे उभरदे होए सियासतदानां दी मैं गल नहीं कर रहा जिहड़े कि सीनियर लीडरशिप आ भावें उह किसे भी पार्टी दे होवन लेकिन किथे ना किथे कन्फ्यूजन और किथे ना किथे सानू कुछ लगता है कि यार दाल च वाकई कुछ ना कुछ काला है। क्योंकि मैं गल कर रहा जी हाल फिलहाल दे विच एक खबर बहुत वायरल हो रही है सोशल मीडिया दे उत्ते और वख-वख जिहड़े मीडिया हाउसेस हन उहनां दे उत्ते यह खबर वाकई ही वायरल हुई है। खबर यह वायरल हुई है कि हाल फिलहाल दे विच श्रोमणी अकाली दल दी सीनियर समुची लीडरशिप जिहड़ी आ उह दरबार साहब गई सीगी जिथे उहनां ने सेवा कीती उहनां दा कहना सीगा यह प्रतिक्रम निकल के सामने आया कि असी अपनी भुल्लां नूं बख्शाउण दे लई गुरद्वारा साहिब दे विच सेवा कीती। विरोधियों ने यह भी आरोप लगाया कि गुरद्वारा साहिब दे विच तां तुसीं गए ठीक है लेकिन तुहाडे नाल जिहड़े उत्थे सिक्योरिटी गार्ड सीगे उह जोड़े पहन के गुरद्वारा साहिब दे विच जांदे हन उस तों बाद 10 साल तुसीं पंजाब दे विच अपनी सत्ता चलाई यानी कि अपनी सरकार चलाई तां तुहानूं कदी याद नहीं आया। कईआं ने कहा श्रोमणी अकाली दल दे जिहड़े बुलारे हन उन्होंने कहा कि अखंड पाठ साहिब जिहड़ा सीगा उह रखवाया गया सीगा इस करके जिहड़ी समुची लीडरशिप है उह पहुंची सी ਉਹਦਾ ਭੋਗ ਉਸ ਦਿਨ ਪੈਣਾ ਸੀਗਾ ਅਤੇ ਜਾ ਕੇ ਉਹਨੇ ਉੱਥੇ ਸੇਵਾ ਕਰ ਲਈ। ਲੇਕਿਨ ਵਿਰੋਧੀ ਧਿਰ ਇਹ ਵੀ ਕਹਿੰਦਾ ਕਿ ਇਹ ਵੇਖਣ ਨੂੰ ਮਿਲਦਾ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਫਦ ਹੈ ਉਹ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਉੱਥੇ ਦੂਜੇ ਪਾਸੇ ਜਿਹੜਾ ਬਰਗਾੜੀ ਮੋਰਚਾ ਲੱਗਿਆ ਹੋਇਆ ਸੀਗਾ ਉਹ ਵੀ ਖਤਮ ਹੁੰਦਾ। ਮੀਡੀਆ ਰਿਪੋਰਟਸ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਤੇ ਨਾ ਕਿਤੇ ਬੈਕ ਸਟੇਜ 'ਤੇ ਕੋਈ ਫੈਸਲਾ ਤਾਂ ਨਹੀਂ ਹੋ ਗਿਆ। ਵਿਰੋਧੀ ਧਿਰ ਕਹਿੰਦਾ ਜੀ ਇਹ ਕੁਛ ਨਾ ਕੁਝ ਸੁਖਬੀਰ ਬਾਦਲ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੁਝ ਨਾ ਕੁਛ ਪਲੈਨਿੰਗ ਦੇ ਨਾਲ ਇਹ ਜਿਹੜਾ ਮੋਰਚਾ ਹੈ ਖਤਮ ਕੀਤਾ ਗਿਆ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੁਲਾਰੇ ਹਨ ਜਾਂ ਫਿਰ ਜਿਹੜੇ ਲੀਡਰ ਹਨ ਉਹ ਕਹਿੰਦੇ ਹਨ ਇਹ ਕਾਂਗਰਸ ਨੇ ਮੋਰਚਾ ਖਤਮ ਕਰਵਾਇਆ। ਲੇਕਿਨ ਕਿਤੇ ਨਾ ਕਿਤੇ ਕਨਫਿਊਜ਼ਨ ਹੈ। ਸਵਾਲ ਇੱਥੇ ਇਹ ਬਣਦੇ ਹਨ ਕਿ ਬਰਗਾੜੀ ਮੋਰਚਾ ਜਿਹੜਾ ਖਤਮ ਹੋਇਆ ਉਹਦਾ ਆਊਟਕਮ ਕੀ ਨਿਕਲਿਆ, ਉਹਦਾ ਨਤੀਜਾ ਕੀ ਨਿਕਲਿਆ। ਅਗਰ ਕੁਛ ਨਤੀਜਾ ਨਿਕਲਿਆ ਤਾਂ ਅੱਜ ਅਸੀਂ ਉਹਦੇ ਉੱਤੇ ਚੜ੍ਹਨਾ ਪਾਵਾਂਗੇ। ਤੁਸੀਂ ਮੈਨੂੰ ਫੋਨ ਕਾਲ ਕਰਕੇ ਜ਼ਰੂਰ ਦੱਸੋਗੇ ਕਿ ਬਰਗਾੜੀ ਮੋਰਚੇ ਦੇ ਨਾਲ ਇਹ ਹੋਇਆ। ਕਾਂਗਰਸ ਕਹਿੰਦੀ ਹੈ ਜੀ ਬਰਗਾੜੀ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੂੰ ਬੈਕਫੁੱਟ ਦੇ ਉੱਤੇ ਲੈ ਕੇ ਗਿਆ। ਤੁਹਾਨੂੰ ਅਗਰ ਇਹ ਗੱਲ ਲੱਗਦੀ ਹੈ ਤਾਂ ਤੁਸੀਂ ਵੀ ਸਾਨੂੰ ਕਾਲ ਕਰਕੇ ਇਹ ਗੱਲ ਕਹਿ ਸਕਦੇ ਹੋ। ਲੇਕਿਨ ਜਦ ਅਸੀਂ ਸਵਾਲ ਨੌਰਥ ਅਮੈਰੀਕਾ ਦੇ ਵਿੱਚ ਵਸਦੀ ਸਿੱਖ ਡਾਇਸਪੋਰਾ ਨੂੰ ਸੰਗਤ ਨੂੰ ਪੁੱਛਿਆ ਤਾਂ ਉਹ ਕਹਿੰਦੇ ਕਿ ਸਾਨੂੰ ਹਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਆਖਿਰਕਾਰ ਇਹ ਮੋਰਚਾ ਖਤਮ ਕਿਉਂ ਕੀਤਾ ਗਿਆ। ਲੇਕਿਨ
ਹੁਣ ਇੱਕ ਪਾਸੇ ਜਿੱਥੇ ਮੋਰਚਾ ਖਤਮ ਹੋਣ ਦੀ ਗੱਲ ਕਹੀ ਜਾ ਰਹੀ ਹੈ, ਉੱਥੇ ਦੂਜੇ ਜਿਹੜੇ ਵਿਰੋਧੀ ਧਿਰ ਹਨ, ਯਾਨੀ ਕਿ ਜਿਹੜਾ ਤੀਜਾ ਫਰੰਟ ਹੈ ਅੱਜ ਕੱਲ੍ਹ, ਜਿਹੜਾ ਤੀਜਾ ਫਰੰਟ ਬਣਿਆ ਹੋਇਆ ਜੀ, ਮੈਂ ਤੁਹਾਨੂੰ ਦੱਸਦਾ, ਸੁਖਪਾਲ ਖਹਿਰਾ, ਧਰਮਵੀਰ ਗਾਂਧੀ ਅਤੇ ਨਾਲ ਸਿਮਰਜੀਤ ਸਿੰਘ ਬੈਂਸ, ਇਹਨਾਂ ਦਾ ਅੱਜ ਕੱਲ੍ਹ ਇੱਕ ਤੀਜਾ ਫਰੰਟ ਬਣਿਆ ਹੋਇਆ। ਇਹ ਕਹਿੰਦੇ ਹਨ ਕਿ ਕਿੱਥੇ ਨਾ ਕਿੱਥੇ ਜਿਹੜੇ ਬੇਅਦਬੀ ਮਾਮਲੇ ਹੋਏ ਸੀਗੇ ਉਹ ਅੱਜ ਭੁੱਲਾਂ ਪੁਕਸ਼ਾ ਰਹੀ ਹੈ, ਬਖਸ਼ਾ ਆਪਣਾ ਭੁਗਤਾਨ ਗਈ ਹੈ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਕਿਤੇ ਨਾ ਕਿਤੇ ਅਸੀਂ ਗਲਤੀ ਕੀਤੀ ਹੈ, ਗਿਲਟੀ ਉਹਨਾਂ ਨੂੰ ਫੀਲ ਹੋ ਰਹੀ ਆ। ਉਹ ਗਿਲਡ ਦੇ ਤੌਰ 'ਤੇ ਹੁਣ ਸੰਗਤ ਦੇ ਸਾਹਮਣੇ ਆ ਰਹੇ ਨੇ, ਲੇਕਿਨ ਸੁਖਪਾਲ ਖਹਿਰਾ ਦਾ ਇਹ ਵੀ ਬਿਆਨ ਸਾਹਮਣੇ ਆਇਆ ਹੈ ਕਿ ਇਹਨਾਂ ਨੂੰ ਸੰਗਤ ਦੀ ਕਚਹਿਰੀ 'ਚ ਜਾ ਕੇ ਮਾਫ਼ੀ ਮੰਗਣੀ ਚਾਹੀਦੀ ਹੈ ਔਰ ਪਿੰਡਾਂ ਦੀ ਸੱਥਾ 'ਤੇ ਜਾ ਕੇ ਇਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਕੌਮ ਦੇ ਨਾਲ ਗੱਦਾਰੀ ਕੀਤੀ ਹੈ। ਇਹ ਬਿਆਨ ਸੁਖਪਾਲ ਖਹਿਰਾ ਵੱਲੋਂ ਦਿੱਤੇ ਗਏ ਹਨ। ਜਦ ਇਹ ਗੱਲ ਸਾਹਮਣੇ ਆਈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਕਿਹਾ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਤੋਂ ਸੇਵਾ ਨਹੀਂ ਕਰ ਰਹੇ, 1920 ਤੋਂ ਸੇਵਾ ਕਰ ਰਹੇ ਹਾਂ, ਜਦ ਤੋਂ ਸ਼੍ਰੋਮਣੀ ਅਕਾਲੀ ਦਲ ਬਣੀ ਹੈ। ਅਤੇ ਫਿਰ ਮੈਂ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ ਪਾਰਟੀ ਦੇ ਪ੍ਰਧਾਨ ਤੋਂ, ਫਿਰ ਤੁਹਾਨੂੰ ਟਕਸਾਲੀ ਲੀਡਰ ਤੁਹਾਡੇ ਨਾਲ ਹੁਣ ਕਿਉਂ ਨਹੀਂ ਚੱਲ ਰਹੇ, ਕਿਉਂ ਹੁਣ ਜਿਹੜੇ ਸੀਨੀਅਰ ਲੀਡਰ ਹਨ ਤੁਹਾਡੀ ਪਾਰਟੀ ਤੋਂ ਰਿਜ਼ਾਈਨ ਦੇ ਕੇ ਜਾ ਰਹੇ ਹਨ। ਵਿਰੋਧੀ ਧਿਰਾਂ ਦਾ ਇਹ ਵੀ ਕਹਿਣਾ ਕਿ ਜੇਕਰ ਵਾਕਈ ਹੀ ਅਗਰ ਇਹਨਾਂ ਦੇ ਨਾਲ ਟਕਸਾਲੀ ਆਗੂ ਖੜ੍ਹੇ ਹਨ ਜਾਂ ਫਿਰ ਇਹਨਾਂ ਦੇ ਨਾਲ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਜਿਹੜੇ ਉੱਚਾ ਕਦ ਰੱਖਦੇ ਹਨ ਉਹ ਇਹਨਾਂ ਨੂੰ ਛੱਡ ਕੇ ਕਿਉਂ ਜਾ ਰਹੇ ਹਨ। ਕੀ ਤੁਹਾਨੂੰ ਲੱਗਦਾ ਹੈ ਅੱਜ ਕਿ ਸ਼੍ਰੋਮਣੀ ਅਕਾਲੀ ਦਲ ਵਾਕਈ ਹੀ ਬੈਕਫੁੱਟ 'ਤੇ ਚਲੀ ਗਈ ਹੈ, ਔਰ ਉੱਥੇ ਦੂਜੇ ਪਾਸੇ ਜਿਹੜਾ ਬਰਗਾੜੀ ਮੋਰਚਾ ਖਤਮ ਹੋਇਆ ਉਹਦਾ ਆਊਟਕਮ ਕੀ ਨਿਕਲਿਆ? ਇਸੇ ਨੂੰ ਲੈ ਕੇ ਅੱਜ ਅਸੀਂ ਵਿਚਾਰ ਵਟਾਂਦਰਾ ਕਰਾਂਗੇ, ਇਸੇ ਨੂੰ ਲੈ ਕੇ ਇਸ ਮੁੱਦੇ ਦੀ ਸ਼ੁਰੂਆਤ ਵੀ ਕਰਾਂਗੇ। ਮੈਂ ਜ਼ਰੂਰ ਚਾਹਾਂਗਾ ਕਿ ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰੋ ਔਰ ਆਪਣੇ ਪ੍ਰਤੀਕਰਮ ਵੀ ਸਾਨੂੰ ਦਿਓ ਇਸ ਬ੍ਰੇਕ ਤੋਂ ਉਸ ਪਰ। ਅਤੇ ਵਕਫੇ ਤੋਂ ਬਾਅਦ ਸਵਾਗਤ ਹੈ ਜੀ, ਵਿਚਾਰ ਅੱਜ ਅਸੀਂ ਕਰ ਰਹੇ ਹਾਂ। ਬਰਗਾੜੀ ਮੋਰਚਾ ਹਾਲ ਫਿਲਹਾਲ ਦੇ ਵਿੱਚ ਖਤਮ ਹੋਇਆ, ਲੇਕਿਨ ਇੱਥੇ ਇੱਕ ਕਨਫਿਊਜ਼ਨ ਜਿਹੜੀ ਹੈ ਉਹ ਸਿੱਖ ਡਾਇਸਪੋਰਾ ਦੇ ਵਿੱਚ, ਯਾਨੀ ਕਿ ਸੰਗਤ ਦੇ ਵਿੱਚ ਇਹ ਆਈ ਹੈ ਕਿ ਹਜੇ ਕੀ ਜ਼ਰੂਰਤ ਸੀਗੀ ਮੋਰਚੇ ਨੂੰ ਖਤਮ ਕਰਨ ਦੇ ਲਈ? ਕੁਝ ਅਚੀਵਮੈਂਟ ਹੋਈ ਹੈ ਜਿਹੜਾ ਬਰਗਾੜੀ ਮੋਰਚਾ ਲਾਇਆ ਗਿਆ ਸੀਗਾ, ਇਹ ਲਗਾਤਾਰ ਬਿਆਨ ਸਾਹਮਣੇ ਆ ਰਹੇ ਹਨ। ਉੱਥੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਲੈ ਕੇ, ਬਾਦਲ ਪਰਿਵਾਰ ਨੂੰ ਲੈ ਕੇ ਵੀ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਤੱਕ ਸਾਡੀ ਕੌਮ ਨੂੰ, ਯਾਨੀ ਕਿ ਸਿੱਖ ਭਾਈਚਾਰੇ ਨੂੰ ਕੋਈ ਇੱਕ ਅਜਿਹਾ ਲੀਡਰ ਨਹੀਂ ਮਿਲਿਆ ਜੋ ਕਿ ਅਗਵਾਈ ਕਰੇ ਸਾਡੀ ਕੌਮ ਦੀ, ਖਾਸ ਤੌਰ 'ਤੇ ਪੰਜਾਬ ਦੇ ਵਿੱਚ? ਇਸ ਨੂੰ ਲੈ ਕੇ ਵਿਚਾਰ ਵਟਾਂਦਰਾ ਕਰ ਰਹੇ ਹਾਂ। ਤੁਸੀਂ ਮੈਨੂੰ ਫੋਨ ਕਾਲ ਕਰਕੇ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ ਹੇਠ ਲਿਖੇ ਨੰਬਰ ਦੇ ਉੱਤੇ, ਤੁਸੀਂ ਮੈਨੂੰ ਮੇਲ ਵੀ ਕਰ ਸਕਦੇ ਹੋ harkirat@justbroadcasting.com info@justbroadcasting.com ਦੇ ਉੱਤੇ ਲੈਣੇ ਹੈ ਜੀ ਕਾਲਸ, ਔਰ ਜਾਣਨ ਦੀ ਕੋਸ਼ਿਸ਼ ਕਰਦੇ ਕਿ ਕੁਝ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਕੈਲੀਫੋਰਨੀਆ ਬੋਲ ਰਿਹਾ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਹਾਂਜੀ, ਮੈਂ ਪਹਿਲਾਂ ਇਹ ਕਹਿੰਦਾ ਬਰਗਾੜੀ ਮੋਰਚਾ ਜਿਹੜਾ ਉਹਨਾਂ ਦੀ ਮੰਗਾਂ ਕਿਹੜੀ ਮੰਨੀ ਤੇ ਜੱਸੀ ਲੈ ਗਏ ਜੀ, ਤੇ ਦੂਜਾ ਜਿਹੜਾ ਬਾਦਲਾਂ ਦਾ, ਬਾਦਲ ਵੀ ਪਖੰਡ ਕਰਦੇ ਨੇ, ਆਪੇ ਜਾ ਕੇ ਮੰਨ ਕੇ ਸੇਵਾ ਕਰਨ ਲੱਗ ਪੈਂਦੀ, ਤੇ ਪਹਿਲਾਂ ਅਕਾਲ ਤਹਿਤ ਵਾਲੇ ਹੁਕਮ ਲਾਉਂਦੇ, ਸਜ਼ਾ ਲਾਉਂਦੇ, ਤੇ ਫਿਰ ਜਾਂਦੇ ਜੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਉਹਨਾਂ ਦੀ ਜੇਬ ਤੋਂ ਹੀ ਨਿਕਲਦੇ ਹਨ, ਤੇ ਉਹਨਾਂ ਨੂੰ ਕੀ ਤਨਖਾਹੀਆਂ ਘੋਸ਼ਿਤ ਕਰਨਗੇ? ਨਿਕਲਦੇ ਤੇ ਉਹਨਾਂ ਦੀ ਜੇਬ ਚੋਂ ਨੇ ਜੀ, ਉਹਦੇ ਨੇ ਸਾਰੇ ਜੀ, ਇਸ ਤਰ੍ਹਾਂ ਕਰਨ ਵਾਲੇ ਮਤਲਬ ਕਿ ਭੁੱਲਾਂ ਦੇ ਦੱਸੀਆਂ ਨੇ, ਕਿਹੜੀਆਂ ਭੁੱਲਾਂ ਹੋਈਆਂ ਕਿਹੜੀਆਂ ਨਹੀਂ, ਲੋਕਾਂ ਨੂੰ ਕੀ ਪਤਾ ਲੱਗੇਗਾ ਜੀ? ਲੋਕਾਂ ਦੀ ਮਤਲਬ ਯਾਨੀ ਕਿ ਸੰਗਤ ਦੀ ਕਚਹਿਰੀ ਦੇ ਵਿੱਚ ਜਾ ਕੇ ਉਹਨਾਂ ਨੂੰ ਘੱਟ ਤੋਂ ਘੱਟ ਦੱਸਣਾ ਚਾਹੀਦਾ ਸੀ ਕਿ ਸਾਡੇ ਤੋਂ ਇਹ 10 ਸਾਲਾਂ ਦੇ ਵਿੱਚ ਗਲਤੀ ਹੋ ਗਈ, ਉਹਦਾ ਪਛਤਾਪ ਅਸੀਂ ਕਰ ਰਹੇ ਹਾਂ, ਉਹਦਾ ਆ ਭੁਗਤਾਨ ਅਸੀਂ ਕਰ ਰਹੇ ਹਾਂ, ਉਹਦੀ ਸਜ਼ਾ ਜਿਹੜੀ ਅਸੀਂ ਭੁਗਤਣਾ ਚਾਹੁੰਦੇ ਹਾਂ। ਹਾਂਜੀ, ਅਸਲੀ ਤਰੀਕਾ ਤਾਂ ਇਹੋ ਹੀ ਸੀ ਵੈਸੇ ਜੀ, ਇਹ ਲੋਕੀ ਉਹ ਸਜ਼ਾ ਮਾਫ਼ ਕਰ ਦਿੰਦੇ, ਪਰ ਹੁਣ ਤੇ ਨਹੀਂ ਮਾਫ਼ ਕਰਨਗੇ, ਹੁਣ ਤੇ ਲੋਕੀ ਇਹ ਕਹਿੰਦੇ ਪਖੰਡ ਕਰਦੇ ਪਏ, ਨਾਟਕੀਏ ਪਖੰਡ ਕਰ, ਤੁਹਾਨੂੰ ਲੱਗਦਾ ਕਿ ਸਿਆਸਤ ਕਰਦੇ ਪਏ ਹਨ? ਜੀ ਜੀ ਜੀ, ਮਿਹਰਬਾਨੀ ਜੀ, ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ ਜੀ ਜੀ ਜੀ, ਸਾਡੇ ਨਾਲ ਹੋਰ ਵੀ ਕਾਲਰ ਸਰ, ਵੇਖੋ ਬਾਦਲਾਂ ਦਾ ਕਬਜ਼ਾ ਜਿੱਦ ਤੱਕ ਐਸਜੀਪੀਸੀ ਤੋਂ ਨਹੀਂ ਨਾ ਨਿਕਲਦਾ, ਖਤਮ ਹੁੰਦਾ ਉਦੋਂ ਤੱਕ ਕੁਛ ਨਹੀਂ ਹੋਣਾ ਜੀ। ਹਾਂਜੀ, ਤੁਹਾਨੂੰ ਲੱਗਦਾ ਕਿ ਜਿਹੜੇ ਧਾਰਮਿਕ ਆਗੂ ਹਨ ਉਹਨਾਂ ਨੂੰ ਐਸਜੀਪੀਸੀ ਦੇ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ? ਹਾਂ, ਉਹਨਾਂ ਦੇ ਸਿੱਖੀ ਦਾ ਪ੍ਰਚਾਰ ਕਰਨਾ ਚਾਹੀਦਾ, ਉਹ ਵੀ ਸਿਆਸਤ ਚ ਆਵੜੇ ਨੇ ਜੀ, ਤੇ ਐਸਜੀਪੀਸੀ ਹੈ ਜਿਹੜੀ ਉਹ ਫ੍ਰੀ ਹੈਂਡ ਹੋਣੀ ਚਾਹੀਦੀ ਹੈ, ਉਹ ਹਾਂਜੀ ਹਾਂਜੀ ਬਾਦਲ ਪਰਿਵਾਰ ਤੋਂ ਮੁਕਤ ਹੋਣੀ ਚਾਹੀਦੀ ਹੈ। ਹਾਂਜੀ, ਉਹ ਵੀ ਇਹਨਾਂ ਦੇ ਮਤਲਬ ਕਬਜ਼ੇ ਥੱਲੇ ਜਿੱਦ ਤੱਕ ਉਹ ਆਜ਼ਾਦ ਨਹੀਂ ਹੁੰਦੀ ਉਦੋਂ ਤੱਕ ਵੀ ਕੋਈ ਨਹੀਂ ਹੁੰਦਾ।
ਜੀ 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 ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਪਣੇ ਪ੍ਰਤੀਕਰਮ ਸਾਨੂੰ ਦਿੱਤੇ। ਹਾਂਜੀ ਧੰਨਵਾਦ। ਸਾਡੇ ਨਾਲ ਹੋਰ ਵੀ ਕਾਲਰ ਸਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ? ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਦਸ ਬਾਰਾਂ ਸਾਲ ਪੰਦਰਾਂ ਸਾਲ ਤੱਕ ਵੇਟ ਕਰਨੀ ਪੈਂਦੀ ਹੈ ਜੀ। ਇਹਨਾਂ ਬੰਦਿਆਂ ਨੇ ਇੱਕ ਸੈਕਿੰਡ ਦੇ ਵਿੱਚ ਉੱਥੇ ਅਖੰਡ ਪਾਠ ਸਾਹਿਬ ਦੀ ਆਰੰਭ ਕਰਾਤਿਆ ਜੀ। ਤੇ ਜੋੜੇ ਵੀ ਜਿਹੜੇ ਜੋੜੇ ਸਾਫ਼ ਕਰਨੇ ਜਾਂ ਬਰਤਨ ਸਾਫ਼ ਕਰਨੇ ਸਜ਼ਾ, ਤਾਂ ਉੱਥੇ ਲੱਖਾਂ ਬੰਦਾ ਰੋਜ਼ਾਨਾ ਬਰਤਨ ਵੀ ਸਾਫ਼ ਕਰਦਾ, ਜੋੜੇ ਵੀ ਸਾਫ਼ ਕਰਦੇ, ਝਾੜੂ ਵੀ ਲਾਉਂਦੇ ਆ, ਕਿ ਉਹ ਸਜ਼ਾ ਕੱਟ ਰਹੇ ਆ ਉੱਥੇ, ਉਹਨਾਂ ਨੂੰ ਸਜ਼ਾ ਲੱਗੀ ਹੋਈ ਆ ਉਹ ਜੀ ਜੀ ਜੀ। ਇਹਨਾਂ ਨੇ ਬਿਲਕੁਲ ਇਹ ਜੀ ਦੇਖੋ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕੀਤਾ ਬਿਨਾ ਉੱਥੋਂ ਸਜ਼ਾ ਲੱਗਿਆ ਆਪਣੇ ਆਪ ਕਿਸੇ ਨਾ ਕਿਸੇ ਵੀ ਜਥੇਦਾਰ ਨੇ ਉਹਨੂੰ ਨਹੀਂ ਉੱਥੇ ਸੱਦਿਆ ਹੈਗਾ ਸਜ਼ਾ ਲਾਉਣ ਵਾਸਤੇ ਜੀ। ਇੱਕ ਪ੍ਰਕਿਰਿਆ ਹੁੰਦੀ ਆ, ਜਿਹੜੀ ਗਲਤੀ ਕੀਤੀ ਆ ਉਹ ਦੱਸੀ ਜਾਵੇ ਉੱਥੇ, ਉਹਦੇ ਪੰਜ ਸਿੰਘ ਸਾਹਿਬਾਨ ਬੈਠਦੇ ਆ, ਉਹ ਸਜ਼ਾ ਮੁਕਰਰ ਕਰਦੇ, ਉਹ ਦੱਸਦੇ ਆ ਫਿਰ ਤੁਹਾਨੂੰ ਭਾਈ ਆਹ ਸਜ਼ਾ ਹੈ, ਮਤਲਬ ਸੇਵਾ ਕਰਨੀ ਆ। ਇਹਨਾਂ ਨੇ ਬਿਲਕੁਲ ਅਕਾਲ ਤਖ਼ਤ ਸਾਹਿਬ ਦੀ ਫਿਰ ਜਿਹੜੀ ਹੈਗੀ ਆ ਤੋਹੀਨ ਕੀਤੀ ਆ, ਮਤਲਬ ਉਹਨੂੰ ਨੀਚਾ ਦਿਖਾਇਆ, ਤੇ ਆਪਣੇ ਆਪ ਹੀ ਇਹਨਾਂ ਨੇ ਜਾ ਕੇ ਲਾਮ ਲਸ਼ਕਰ ਦੇ ਨਾਲ ਉੱਥੇ ਸਣਾ ਜੁੱਤੀਆਂ ਉੱਥੇ ਆਪਣੇ ਲੰਗਰ ਘਰ ਦੇ ਵਿੱਚ ਗਏ ਆ ਜੀ। ਇਹ ਤੇ ਇਹ ਇੱਕ ਡਰਾਮਾ ਹੈਗਾ ਵੀਰ ਜੀ ਨੀਰਾ, ਇਹਨਾਂ ਇਹ ਇੱਕ ਹੁਣ ਬਿਲਕੁਲ ਜਿਵੇਂ ਕਹਿੰਦੇ ਨਾ ਲਾਸਟ ਪੱਤਾ ਖੇਲਿਆ ਸੀ, ਇਹ ਵੀ ਇਹਨਾਂ ਨੂੰ ਉਲਟ ਪੈ ਗਿਆ ਜੀ। ਤੇ ਮੇਰੀ ਅਪੀਲ ਆ ਸਾਰੇ ਪੰਜਾਬੀਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਨਹੀਂ ਮਤਲਬ ਖਤਮ ਹੋ ਸਕਦੀ। ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਸੀਗਾ, ਰਿਸ਼ਤਾ ਕਰਾਇਆ ਹੋਇਆ ਇਹਨਾਂ ਨੇ ਪਿੱਛੇ ਸਾਰੀ ਸਰਟੀਫਿਕੇਟ ਕਰਕੇ ਇਹ ਸਾਰਾ ਮੋਰਚੇ ਨੂੰ ਤਹਿਸ ਨਹਿਸ ਕੀਤਾ। ਤੇ ਜਿਹੜੇ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਜਿੰਨੇ ਵੀ ਨੌਜਵਾਨੀ ਦਾ ਘਾਣ ਕਰਿਆ ਉਹ ਸਾਰੀ ਇੱਕ ਪਾਸੇ ਕਰਕੇ ਇਹਨਾਂ ਨੇ ਇਹ ਸੌਦਾ ਕੀਤਾ ਜੀ। ਤੁਹਾਨੂੰ ਲੱਗਦਾ ਕਿ ਜਿਹੜਾ ਇਹ ਮੋਰਚਾ ਖਤਮ ਹੋਇਆ ਹੱਟੀ ਸੱਟੀ ਹੈਗੇ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ? ਬਿਲਕੁਲ ਵੀਰ ਜੀ, ਤੁਸੀਂ ਦੇਖਿਆ ਨਾ ਤਿੰਨ ਦਿਨ ਜਦੋਂ ਮੋਰਚਾ ਉੱਥੇ ਭਾਂਡਿਆਂ ਦੀ ਸੇਵਾ ਸ਼ੁਰੂ ਹੋਈ, ਇੱਧਰ ਇਹਨਾਂ ਨੇ ਅਖੰਡ ਪਾਠ ਕਰਾਇਆ ਤੇ ਉੱਥੇ ਬਲਗਾੜੀ ਦੇ ਵਿੱਚ। ਇੱਥੇ ਤੇ ਇਹ ਵੀ ਵੇਖਣ ਨੂੰ ਮਿਲਿਆ ਕਿ ਜਿਵੇਂ ਹੀ ਉਹਨਾਂ ਨੇ ਸੇਵਾ ਖਤਮ ਕੀਤੀ ਉੱਥੇ ਹੀ ਮੋਰਚਾ ਵੀ ਖਤਮ ਹੋਇਆ। ਬਿਲਕੁਲ ਵੀਰ ਜੀ, ਇਹ ਇੱਕ ਸਾਜ਼ ਸਾਹਿਬ ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਸ਼ਾਮਲ ਆ ਜੀ, ਇਹਦੇ ਵਿੱਚ ਮਜੀਠੀਆ ਬਾਦਲ ਤੇ ਦਾਦੂਵਾਲ ਤੇ ਮੰਡ ਸਾਰੇ ਵਿੱਚ ਆ ਜੀ ਵੀਰ ਜੀ। ਹੁਣ ਅਗਲੇ ਜਿਹੜੇ ਮੋਰਚੇ ਲੱਗਣਗੇ ਉਹਦੇ ਵਿੱਚ ਸੰਗਤਾਂ ਨੇ ਕੋਈ ਸਹਿਯੋਗ ਨਹੀਂ ਦੇਣਾ ਜੀ, ਇਹ ਪੰਜਾਬ ਦੀ ਜਨਤਾ ਨੂੰ ਜਾਗਰੂਕ ਹੋਣਾ ਚਾਹੀਦਾ। ਧੰਨਵਾਦ ਵੀਰ ਜੀ ਮੋਰਚਾ ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਬੋਲ ਰਿਹਾ ਕੈਲੀਫੋਰਨੀਆ ਤੋਂ। ਸਤਿ ਸ਼੍ਰੀ ਅਕਾਲ ਅਜੀਤ ਜੀ, ਤੁਹਾਡਾ ਸਵਾਗਤ ਹੈ ਮੁੱਦੇ ਦੇ ਉੱਤੇ ਜੀ। ਬੇਨਤੀ ਕਰਨੀ ਚਾਹੁੰਦਾ ਤੇ ਮਸੇ ਦੋ ਨੇਗੇ, ਇੱਕ ਬਗਾੜੀ ਵਾਲਾ ਮਸਲਾ ਵੱਖਰਾ ਹੈਗਾ ਤੇ ਜਿਹੜੀ ਆ ਭਾਂਡੇ ਮਾਂਜਣ ਗਏ ਨਾ ਉੱਥੇ ਉਹ ਵੱਖਰਾ ਮਸਲਾ ਹੈਗਾ ਜੀ ਜੀ। ਜਿਹੜਾ ਬਗਾੜੀ ਵਾਲਾ ਮਸਲਾ ਹੈਗਾ ਨਾ ਉਹ ਤੇ ਹੈਗਾ ਵਾ ਵੀ ਉਹਨਾਂ ਨੇ ਸਰਕਾਰ ਨੇ ਚੋਗਾ ਪਾਇਆ ਸੀ ਉਹਨਾਂ ਨੂੰ ਤੇ ਨਾਲ ਹੀ ਕਹਿਤਾ ਦਾਦੂਵਾਲ ਨੇ ਵੀ ਜਦ ਤੱਕ ਫੈਸਲਾ ਹੁੰਦਾ ਨਹੀਂ ਅਮਲ ਨਹੀਂ ਹੁੰਦਾ ਉਹਦੇ ਚੋਗੇ ਦੇ ਉੱਤੇ ਉਹਨਾਂ ਚਿਰ ਤੱਕ ਜਿਹੜਾ ਹੈਗਾ ਨਾ ਉਹ ਨਹੀਂ ਛੱਡਿਆ ਜਾਵੇਗਾ ਮੋਰਚਾ। ਲੇਕਿਨ ਦੂਜੇ ਜਥੇਦਾਰ ਨੇ ਜਿਹੜੇ ਹੈਗੇ ਸੀਗੇ ਉਹਨਾਂ ਨੇ ਕੱਲ ਸਵੇਰੇ ਉਹਨਾਂ ਨੂੰ ਛੱਡਤਾ ਹੈਗਾ। ਮੈਂ ਸਮਝਦਾ ਵੀ ਠੱਗੀ ਖਾ ਗਏ ਹੈਗੇ ਜਿੱਥੋਂ ਤੱਕ ਇਹਨਾਂ ਦੀ ਗੱਲ ਹੈਗੀ ਨਾ, ਜਿਹੜੀ ਅੰਮ੍ਰਿਤਸਰ ਦੀ ਜੋ ਕੁਛ ਕਰ ਰਹੇ ਹੈਗੇ ਆ ਬਾਦਲ ਬਾਦਸ਼ਾਹ, ਉਹ ਤਾਂ ਇਸ ਕਰਕੇ ਬੈਕਫੁੱਟ ਤੇ ਆਇਆ ਕਿਉਂਕਿ ਟਕਸਾਲੀ ਆਗੂ ਜਿਹੜੇ ਸੀ ਨਾ ਉਹ ਬੜੇ ਜਾਣਦਾ ਗਏ ਜੇ ਉਹ ਨਾ ਆਏ ਤੇ ਉਹਦੇ ਸ਼ਾਇਦ ਹੋਰ ਬੰਦੇ ਛੱਡ ਕੇ ਭੱਜ ਜਾਂਦੇ ਜੀ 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 ਜੀ। ਇਸ ਕਰਕੇ ਜਿਹੜੀ ਉੱਥੇ ਗੱਲ ਹੁਣ ਚੱਲਦੀ ਆ ਉਹ ਚੱਲਦੀ ਹੈਗੀ ਆ। ਤੁਹਾਨੂੰ ਲੱਗਦਾ ਕਿ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਟਕਸਾਲੀ ਆਗੂਆਂ ਦੇ ਉੱਤੇ, ਦੇਰ ਆਇਆ ਦੁਰਸਤ ਆਇਆ, ਤੁਹਾਨੂੰ ਲੱਗਦਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਉਹਨਾਂ ਦੇ ਉੱਤੇ? ਮੈਂ ਨਹੀਂ, ਮੈਂ ਦੱਸਣ ਲੱਗਾ ਉਹ ਭੁੱਲ ਹੁੰਦੀ ਆ ਜਿਹੜੀ ਅਚਨਚੇਤ ਭੁੱਲ ਹੋ ਜਾਵੇ ਜੀ, ਇਹ ਇਹ ਕੋ ਅਚਨਚੇਤ ਭੁੱਲ ਨਹੀਂ ਕੀਤੀ ਇਹਨਾਂ ਨੇ ਜੀ। ਇਹਨਾਂ ਨੇ ਬਕਾਇਦਾ ਬਾਦਲ ਕਤਲ ਕੀਤੇ ਨੇ ਜੇ ਵੇਖੋ 78 ਵਿੱਚ 14 ਬੰਦੇ ਨਿਹੱਥੇ ਜਿਹੜੇ ਸੀਗੇ ਉਹ ਸਤਨਾ ਬਾਅਦ ਜਾਣੇ ਉਹਨਾਂ ਨੂੰ, ਅੱਜ ਦੀ ਥੋੜੀ ਗੱਲ ਹੈਗੀ ਆ, ਇਹ ਤੇ ਜਿਉਂ ਤੁਰੇ ਹੈਗੇ ਉਦੋਂ ਸਭ ਕਰਦੇ ਚੱਲੇ ਆ ਰਹੇ ਹੈਗੇ ਜੀ ਜੀ ਜੀ। ਹੁਣ ਜੋ ਕੁਝ ਬਰਾੜੀ 'ਚ ਹੋਇਆ ਹੈਗਾ ਵਾ ਔਰ ਪੁਲਿਸ ਅਣਜਾਣ ਹੋ ਗਈ ਆ, ਦੱਸੋ ਉੱਥੇ ਇੱਕ ਬੰਦਾ DIG ਉੱਥੇ ਖਲੋਤਾ ਹੈਗਾ ਵਾ, IG ਉੱਥੇ ਖਲੋਤਾ ਹੈਗਾ ਵਾ,
ਔਰ ਉਹਦੇ ਖਲੋਤਿਆਂ ਪੁਲਿਸ ਜਿਹੜੀ ਅਣਜਾਣ ਹੋ ਗਈ ਆ ਵੀ ਪਤਾ ਨੀ ਪਛਾਣੇ ਨੀ ਅਣਪਛਾਣੇ ਬੰਦੇ ਸੀ, ਇਹ ਤਾਂ ਜਾਣ ਬੁੱਝ ਕੇ ਸਾਰਾ ਕੀਤਾ ਗਿਆ ਹੈਗਾ ਵਾ, ਇਹਨਾਂ ਤੇ ਕੇਸ ਚੱਲਣਾ ਚਾਹੀਦਾ, ਇਹਦੀ ਭੁੱਲ ਨੀ ਬਖਸ਼ੀ ਜਾ ਸਕਦੀ, ਕਤਲ ਵੀ ਕਦੇ ਭੁੱਲ ਬਖਸ਼ੀ ਗਈ ਆ ਜੀ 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 ਜਿਹੜੀ ਆ ਜਿਹੜੀ ਜੇ ਅਜਨ ਚ ਹੁੰਦੀਆਂ ਨਾ ਬਾਈ ਚਾਂਸ ਤੁਹਾਡੇ ਕੋਲ ਗਲਤੀ ਹੋ ਗਿਆ ਭੁੱਲ ਹੋ ਗਈ ਕਿਸੇ ਕੋਲੋਂ, ਤੁਸੀਂ ਉਹਦੀ ਬਖਿਆਵਾਂ ਜਾ ਕੇ ਜਾਂਚਣਾ ਕਰ ਸਕਦੇ ਮਹਾਰਾਜ ਚਰਨਾਂ ਵਿੱਚ ਜੀ, ਜੇਕਰ ਕਤਲਾਂ ਦੀ ਚਰਨਾਂ ਚ ਨਹੀਂ ਹੋ ਸਕਦੀ ਜਾ ਕੇ, ਇਸ ਕਰਕੇ ਬੜਾ ਵੱਡਾ ਧੱਖਾ ਕਰ ਰਹੇ ਹੈਗੇ ਆ ਜੀ, ਤੇ ਉਹ ਚਲੋ ਖੈਰ ਨੇ ਉਹ ਇੱਕ ਗੱਲ ਜ਼ਰੂਰ ਆਈ ਆ ਵੀ ਉਹਨਾਂ ਨੂੰ ਇਸ ਗੱਲਾਂ ਜ਼ਰੂਰ ਪਿਆ ਮੰਨਣਾ ਪਿਆ ਉਹਨੂੰ ਵੀ ਹਾਂ ਅਸੀਂ ਗੁਨਾਹ ਕੀਤੇ ਜ਼ਰੂਰ ਹੈਗੇ ਆ, ਧੰਨਵਾਦ ਮੁੱਦਾ ਲਿਆਉਣ ਵਾਸਤੇ ਬਹੁਤ ਤੁਹਾਡਾ, ਥੈਂਕ ਯੂ ਜੀ, ਥੈਂਕ ਯੂ ਵੈਰੀ ਮੱਚ ਜੀ, ਸਾਡੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਹਨ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਮਨਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ, ਕੀ ਪ੍ਰਤੀਕਰਮ ਦੇਣਾ ਚਾਹੋਗੇ ਅੱਜ ਦੇ ਮਸਲੇ ਦੇ ਉੱਤੇ? ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਆਵਾਜ਼ ਕੱਟ ਕੱਟ ਕੇ ਆ ਰਹੀ, ਮੈਨੂੰ ਲੱਗਦਾ ਇਹ ਨੈਟਵਰਕ ਪ੍ਰੋਬਲਮ ਹੈ, ਜਾਂ ਤਾਂ ਹੈਡਸੈਟ ਨੂੰ ਆਪਣੇ ਕੋਲ ਥੋੜ੍ਹਾ ਜਿਹਾ ਰੱਖੋ ਤਾਂ ਕਿ ਤੁਹਾਡੀ ਆਵਾਜ਼ ਸਾਡੇ ਕੋਲ ਪਹੁੰਚ ਸਕੇ। ਹੈਲੋ, ਮੈਂ ਰਿਕੁਐਸਟ ਕਰਾਂਗਾ ਤੁਹਾਨੂੰ ਕਿ ਤੁਸੀਂ ਸਾਨੂੰ ਵਾਪਸ ਮੁੜ ਤੋਂ ਫੋਨ ਲਾਓ ਤਾਂ ਕਿ ਅਸੀਂ ਤੁਹਾਡੀ ਕਾਲ ਚੱਕ ਸਕੀਏ, ਆਵਾਜ਼ ਤੁਹਾਡੀ ਪ੍ਰੋਪਰ ਸਾਡੇ ਕੋਲ ਨਹੀਂ ਪਹੁੰਚ ਰਹੀ, ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਬੋਲ ਰਿਹਾ ਇੱਥੋਂ ਸਾਊਥ ਉਦਨ ਪਾਰਕ ਤੋਂ ਜੀ। ਸਤਿ ਸ਼੍ਰੀ ਅਕਾਲ ਕੁਲਦੀਪ ਸਿੰਘ ਜੀ, ਕੀ ਵਿਚਾਰ ਸਾਂਝੇ ਕਰਨਾ ਚਾਹੋਗੇ? ਸਰ ਜੀ, ਮੈਂ ਇਹੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜਿਹੜੇ ਤੁਸੀਂ ਪ੍ਰੋਗਰਾਮਸ ਲੈ ਕੇ ਆਉਂਦੇ ਹੋ, ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਹੋ, ਤੁਹਾਨੂੰ ਵੀ ਪਤਾ, ਸਾਰੀ ਜਨਤਾ ਨੂੰ ਪਤਾ ਕਿ ਇਹ ਜਿਹੜੇ ਫੇਮਸ ਲੋਕ ਨੇ, ਸਰਕਾਰੀ ਲੋਕ ਨੇ, ਇਹਨਾਂ ਨੂੰ ਨਾ ਕਿਸੇ ਨੇ ਸਜ਼ਾ ਦੇਣੀ ਹੈ, ਨਾ ਇਹਨਾਂ ਨੂੰ ਪਬਲਿਕ ਕੋਈ ਹੱਥ ਪਾ ਸਕਦੀ ਆ, ਕੁਛ ਨਹੀਂ ਹੋਣਾ। ਲੇਕਿਨ ਮੈਂ ਜਿਹੜੇ ਪਰਪਸ ਲਈ ਫੋਨ ਕੀਤਾ ਉਹ ਇਹ ਕਿ ਇਹ ਤਾਂ ਚਲੋ ਸਰਕਾਰੀ ਸਟੰਟ ਨੇ ਜੋ ਕੁਛ ਵੀ ਹੋ ਰਿਹਾ, ਲੇਕਿਨ ਮੇਰੀਆਂ ਅੱਖਾਂ ਦੇ ਸਾਹਮਣੇ ਇੱਥੇ ਨਿਊਯਾਰਕ ਦੇ ਵਿੱਚ ਲਾਸਟ ਵੀਕ ਸੰਡੇ ਨੂੰ 2 ਦਸੰਬਰ ਨੂੰ ਹਿਕਸਵਿਲ ਦੇ ਵਿੱਚ ਤੁਸੀਂ ਸਰਦਾਰ ਹਰਕੀਰਤ ਸਿੰਘ ਜੀ ਆਲੂਵਾਲੀਆ ਜੀ ਉੱਥੋਂ ਦੇ ਹੈੱਡ ਗ੍ਰੰਥੀ ਸਰਦਾਰ ਕੁਲਦੀਪ ਸਿੰਘ ਦੀ ਇੰਟਰਵਿਊ ਲੈਣ ਗਏ ਸੀ। ਤੁਹਾਨੂੰ ਕੋਈ ਗੱਲ ਕਹਿਣੀ ਹੈ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ, ਆਪਾਂ ਦੂਜੇ ਜਿਹੜੇ ਕਾਲਰ ਸਨ ਉਹਨਾਂ ਦੇ ਟਾਈਮ ਨੂੰ ਨਾ ਆਪਾਂ ਬਰਬਾਦ ਕਰੀਏ। ਫਿਲਹਾਲ ਮੈਂ ਤੇ ਇੱਕ ਨਿੱਕੇ ਜਿਹੇ ਵਕਫੇ ਲਈ ਰੁਕ ਰਿਹਾ, ਜਦ ਵਕਫੇ ਤੋਂ ਬਾਅਦ ਵਾਪਸ ਆਵਾਂਗਾ ਤੇ ਜਿਹੜੇ ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਹਨ ਉਹਨਾਂ ਦੇ ਵੀ ਆਪਾਂ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਅਤੇ ਵਕਫੇ ਤੋਂ ਬਾਅਦ ਸਵਾਗਤ ਹੈ ਜੀ, ਵਿਚਾਰ ਅਸੀਂ ਅੱਜ ਕਰ ਰਹੇ ਹਾਂ ਬਰਗਾੜੀ ਮੋਰਚੇ ਨੂੰ ਲੈ ਕੇ, ਜੋ ਹਾਲ ਫਿਲਹਾਲ ਦੇ ਵਿੱਚ ਖਤਮ ਹੋਇਆ, ਉਹਦਾ ਆਊਟਕਮ ਕੀ ਨਿਕਲਿਆ, ਅਤੇ ਉੱਥੇ ਦੂਜੇ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਗਈ ਅਤੇ ਕਈ ਜਿਹੜੀ ਫੋਟੋਜ਼ ਵੀ ਹਨ, ਵੀਡੀਓਜ਼ ਵੀ ਹਨ, ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਤਾਂ ਵੱਖ ਵੱਖ ਜਿਹੜੇ ਬਿਆਨ ਹਨ ਉਹ ਵਿਰੋਧੀ ਧਿਰਾਂ ਵੱਲੋਂ ਆਏ, ਸੰਗਤ ਵੱਲੋਂ ਆਏ। ਤੁਸੀਂ ਕੀ ਕੁਝ ਆਪਣੇ ਬਿਆਨ ਸਾਡੇ ਨਾਲ ਰੱਖਣਾ ਚਾਹੁੰਦੇ ਹੋ, ਇਸ ਨੂੰ ਲੈ ਕੇ ਅੱਜ ਅਸੀਂ ਕਰ ਰਹੇ ਹਾਂ ਅੱਜ ਦਾ ਮੁੱਦਾ, ਅਤੇ ਮੇਰੇ ਨਾਲ ਕਾਫੀ ਸਾਰੇ ਕਾਲਰ ਸਿਸਟਮ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਹਨ, ਉਹਨਾਂ ਦੇ ਵੀ ਵਿਚਾਰ ਆਪਾਂ ਸੁਣ ਲਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਸੁਰਿੰਦਰ ਸਿੰਘ ਬੋਲ ਰਿਹਾ ਕਲੀਵਲੈਂਡ ਓਹਾਇਓ ਤੋਂ। ਸਤਿ ਸ਼੍ਰੀ ਅਕਾਲ ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਮੈਂ ਅੱਜ ਦੇ ਇਸ ਵਿਸ਼ੇ ਤੇ ਗੱਲ ਕਰ ਰਿਹਾ ਕਿ ਜਿਹੜਾ ਅਕਾਲ ਤਖ਼ਤ ਹੈ ਇੱਥੇ ਸੱਚ ਦਾ ਦਰਬਾਰ ਹੈ ਜੀ, ਤੇ ਉੱਥੇ ਗੁਰੂ ਅਕਾਲ ਪੁਰਖ, ਉੱਥੇ ਸੱਚ ਜਸਟਿਸ ਉੱਥੇ ਹੁੰਦਾ ਜੀ, ਗੁਰੂ ਮਹਾਰਾਜ ਦਾ ਸ਼ਬਦ ਦੇ ਵਿੱਚ ਆਉਂਦਾ ਆਸਾ ਦੀ ਵਾਰ ਚ, ਵੱਡੀ ਵਡਿਆਈ ਜਾਂ ਸੱਚ, ਵੱਡੀ ਵਡਿਆਈ ਜਾਂ ਸੱਚਾ ਨਿਆਉ ਜੀ, ਉਹ ਨਿਆਉ ਸੱਚਾ ਹੁੰਦਾ ਉੱਥੇ, ਆਪਣੇ ਆਪ ਜਾ ਕੇ ਭੁੱਲ ਬਖਸ਼ਾਉਣੀ ਉਹ ਏਦਾਂ ਨਹੀਂ ਹੁੰਦੀ ਜੀ, ਇਹ ਠੀਕ ਹੈ ਇਹਨਾਂ ਦਾ ਆਪਣੋ ਬਖਸ਼ਾਉਂਦੇ ਆ, ਪਰ ਇਹ ਕਿਉਂਕਿ ਕ੍ਰਿਮੀਨਲ ਐਕਟ ਸੀਗਾ ਇਹਨਾਂ ਦਾ। ਸੁਖਬੀਰ ਬਾਦਲ ਹੋਰਾਂ ਦੀ ਔਰ ਬਾਦਲ ਪਰਿਵਾਰ ਦੀ ਜੇਬ ਤੋਂ ਨਿਕਲਦੇ ਹਨ। ਹਾਂਜੀ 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 ਹਾਂਜੀ, ਤੇ ਦੂਸਰੀ ਗੱਲ ਇਹ ਆ ਕਿ ਹਾਂਜੀ ਉਹ ਇਹ ਆ ਕਿ ਤੁਸੀਂ ਪੰਜਾਬ ਨੂੰ ਰੂਨ ਕੀਤਾ, ਹੁਣ ਜਾ ਕੇ ਉੱਥੇ ਮਾਫ਼ੀ ਮੰਗ ਲੈ, ਮੰਨ ਲਓ ਪਰਮਾਤਮਾ ਇੰਨਾ ਭੋਲਾ ਨਹੀਂ ਹੈ, ਉੱਥੇ ਜਸਟਿਸ ਹੁੰਦਾ, ਉੱਥੇ ਪਹਿਲਾਂ ਸਜ਼ਾ ਮਿਲੂਗੀ
ਜੀ ਜੀ ਇਹਨਾਂ ਦੀ ਐਕਸ਼ਨ ਦੀ ਇਹਨਾਂ ਦੀ ਜੋ ਕੁਛ ਕੀਤਾ ਇਹਨਾਂ ਨੇ ਪੰਜਾਬ ਦੇ ਨਾਲ ਉਹਨਾਂ ਦੀ ਸਜ਼ਾ ਮਿਲੂਗੀ ਫਿਰ ਪਰਮਾਤਮਾ ਇਹਨਾਂ ਦੀ ਤਰਸ ਕਰਦਾ ਵੀ ਅੱਗੇ ਤੋਂ ਜੇ ਠੀਕ ਹੋਣ ਤਾਂ ਜੀ ਜੀ ਓਦਾਂ ਨੀ ਮਤਲਬ ਓਦਾਂ ਜਸਟਿਸ ਨੀ ਇਹ ਮਾੜੇ ਦੇ ਘਰ ਚ ਏਦਾਂ ਨੀ ਹੁੰਦੀ ਗੱਲ ਬੰਦਾ ਜਾ ਕੇ ਕਿਹਾ ਜੀ ਮੈਂ ਮੈਨੂੰ ਬਖਸ਼ ਦਿਓ ਉਹਨੂੰ ਦੇਖਣਾ ਵੀ ਬਖਸ਼ ਦਿਓ ਗਲਤੀਆਂ ਕਿਹੜੀਆਂ ਕੀਤੀਆਂ ਉਹਨਾਂ ਦੇ ਪਹਿਲਾਂ ਸਜ਼ਾ ਭੋਗ ਜੀ ਫਿਰ ਬਖਸ਼ਿਆ ਜਾ ਸਕਦਾ ਹਾਂਜੀ ਗੁਰੂ ਤਾਂ ਪਰਮਾਤਮਾ ਦਾ ਬਹੁਤ ਬਖਸ਼ਣਹਾਰ ਹੈ ਪਰ ਦੇਖਣਾ ਵੀ ਹੈ ਵੀ ਉਹਨਾਂ ਦੇ ਕਸੂਰ ਕੀ ਆ ਕੀ ਵਾਕਈ ਜਿਹੜੀ ਗਲਤੀ ਉਹਨਾਂ ਤੋਂ ਹੋਈ ਹੈ ਉਹ ਬਖਸ਼ਣ ਵਾਲੀਆਂ ਹੈਗੀਆਂ ਕਿ ਨਹੀਂ ਹੈਗੀਆਂ ਓਕੇ ਓਕੇ ਜੀ ਥੈਂਕ ਯੂ ਵੈਰੀ ਮੱਚ ਜੀ ਥੈਂਕ ਯੂ ਵੈਰੀ ਮੱਚ ਜੀ ਮੇਰੇ ਨਾਲ ਹੋਰ ਵੀ ਕਾਲਰ ਸਨ ਉਹਨਾਂ ਦੇ ਵੀ ਵਿਚਾਰ ਆਪਾਂ ਸੁਣ ਲਈਏ ਵਿਚਾਰ ਜ਼ਰੂਰ ਸੁਣਾਂਗੇ ਔਰ ਤੁਸੀਂ ਮੈਨੂੰ ਆਪਣੇ ਵਿਚਾਰ ਦੱਸ ਸਕਦੇ ਹੋ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਇੱਥੇ ਅਸੀਂ ਹੋਰ ਜਿਹੜੇ ਸਾਡੇ ਨਾਲ ਕਾਲਰ ਜੁੜੇ ਹਨ ਜੋ ਕਿ ਸਾਡਾ ਰੋਜ਼ਾਨਾ ਪ੍ਰੋਗਰਾਮ ਦੇਖਦੇ ਹਨ ਉਹਨਾਂ ਦਾ ਆਪਾਂ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੇ ਪਲੀਜ਼ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ ਔਰ ਕੀ ਕੁਝ ਪ੍ਰਤੀਕਰਮ ਦੇਣਾ ਚਾਹੋਗੇ ਸਾਨੂੰ ਹਾਂ ਮੈਂ ਕਾਫੀ ਕੁਝ ਕਹਿਣਾ ਜੀ ਫਰਾਈਡੇ ਵੀ ਮੈਂ ਮੁੱਦਾ ਪ੍ਰੋਗਰਾਮ ਸੁਣਿਆ ਸੀ ਜੀ ਉਤੋਂ ਬਾਅਦ ਮੈਂ ਰਿਆੜ ਸਾਹਿਬ ਨਾਲ ਗੱਲ ਕੀਤੀ ਸੀ ਤੇ ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ ਪਲੀਜ਼ ਜੀ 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 ਰੇਸ਼ਮ ਸਿੰਘ ਜੀ ਗੋ ਅਹੈਡ ਕਿਉਂ ਕਿਸੇ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਰਾਂਗਾ ਵੀ ਜਿਹੜਾ ਇਸ਼ੂ ਇਸ ਵੇਲੇ ਚੱਲ ਰਿਹਾ ਹੈ ਜਿਹੜਾ ਬਾਦਲ ਪਰਿਵਾਰ ਦਾ ਉਹਨਾਂ ਦਾ ਅਰਦਾਸ ਕਰਨ ਦਾ ਜਾਂ ਮਾਫ਼ੀ ਮੰਗਣ ਵਾਲਾ ਇਸ਼ੂ ਜਿਹੜਾ ਜੀ ਉਹਦੇ 'ਚ ਮੈਂ ਸਿਰਫ ਇੱਕੋ ਹੀ ਕਮੈਂਟ ਕਰਨਾ ਚਾਹੁੰਦਾ ਕਿ ਗੁਰੂ ਇਤਿਹਾਸ ਆਪਾਂ ਨੂੰ ਪੜ੍ਹ ਲੈਣਾ ਚਾਹੀਦਾ ਜੀ ਗੁਰੂ ਇਤਿਹਾਸ ਦੇ ਵਿੱਚ ਜਦੋਂ ਅੱਜ ਵੀ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਉਹਦੇ 'ਚ ਖਾਸ ਤੌਰ 'ਤੇ ਹਦਾਇਤ ਕੀਤੀ ਜਾਂਦੀ ਹੈ ਕਿ ਪਿਰਥੀਏ ਰਾਮ ਰਾਜੇ ਅਤੇ ਜਿਹੜੇ ਆ ਦੂਜੇ ਜਿਹੜੇ ਆ ਇੱਕ ਹੋਰ ਹੈ ਧੀਰ ਮਲੀਏ ਇਹਨਾਂ ਦੇ ਨਾਲ ਨਹੀਂ ਵਰਤਣਾ ਸਿੱਖਾਂ ਨਾਲ ਸਿੱਖਾਂ ਨੇ ਨਹੀਂ ਵਰਤਣਾ ਉਹਦਾ ਕਾਰਨ ਕੀ ਆ ਕਿ ਇਹਨਾਂ ਨੇ ਸਿੱਖਾਂ ਨਾਲ ਧਰੋਹ ਨਹੀਂ ਕੀਤਾ ਇਹਨਾਂ ਨੇ ਗੁਰੂ ਨਾਲ ਧਰੋਹ ਕੀਤਾ ਹਾਂਜੀ ਸੋ ਇਹਨਾਂ ਲਈ ਇਹ ਹੀ ਗੱਲ ਸਮਝਣੀ ਕਾਫ਼ੀ ਹੈ ਕਿ ਜਿਹੜਾ ਗੁਰੂ ਨਾਲ ਧਰੋਹ ਕਰਦਾ ਸਿੱਖ ਉਹਨੂੰ ਕਦੇ ਨਾ ਕੌਮ ਬਖਸ਼ਦੀ ਹੈ ਨਾ ਗੁਰੂ ਬਖਸ਼ਦਾ ਉਹਨੂੰ ਇੱਕ ਤਾਂ ਇਹ ਗੱਲ ਤਾਂ ਇੱਥੇ ਇੰਨੀ ਕੁ ਮੈਂ ਕਮੈਂਟ ਕਰਨੀ ਚਾਹੁੰਦਾ ਹੁਣ ਅਗਲਾ ਗੱਲ ਜਿਹੜਾ ਹੈਗਾ ਬਰਗਾੜੀ ਵਾਲਾ ਮੋਰਚਾ ਤੇ ਉੱਥੇ ਦੂਜੇ ਪਾਸੇ ਮੈਂ ਇੱਥੇ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿਉਂਕਿ ਤੁਸੀਂ ਬੁਲਾ ਰਹੇ ਹੈਗੇ ਹੋ ਤੁਸੀਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈਗੇ ਹੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਇਲਜ਼ਾਮ ਲਗਾਉਂਦੇ ਆ ਕਿ ਸਿਮਰਜੀਤ ਸਿੰਘ ਮਾਨਹੋਰੀ ਜਿਹੜੇ ਨੇ ਉਹ ਏਜੰਟ ਹੈਗੇ ਆ ਭਾਰਤ ਸਰਕਾਰ ਦੇ ਉਹ ਸਿੱਖ ਮਸਲਿਆਂ ਨੂੰ ਲੈ ਕੇ ਕੌਮੀ ਮਸਲਿਆਂ ਨੂੰ ਲੈ ਕੇ ਕਦੀ ਵੀ ਉਹ ਇਕਜੁੱਟਤਾ ਉਹਨਾਂ ਨੇ ਨਹੀਂ ਦਿਖਾਈ ਜਾਂ ਤਾਂ ਕਿਸੇ ਖਾਸ ਇਸ਼ੂ ਦੇ ਉੱਤੇ ਉਹ ਦੱਸਣ ਕਿ ਕਿਹੜੇ ਇਸ਼ੂ ਦੇ ਉੱਤੇ ਸਰਦਾਰ ਜਿਵੇਂ ਸਿੰਘ ਮਾਨ ਨੇ ਜਿਹੜਾ ਕੇਂਦਰ ਦੀ ਸਰਕਾਰ ਜਾਂ ਇਹ ਤਾਂ ਇਹ ਵੀ ਇਲਜ਼ਾਮ ਲਾਉਂਦੇ ਨੇ ਵੀ ਆਈਐਸਆਈ ਦੇ ਏਜੰਟ ਇਹ ਤਾਂ ਜਿਹੜਾ ਵੀ ਬੰਦਾ ਕੌਮ ਦੀ ਗੱਲ ਕਰਦਾ ਜਿਹੜਾ ਬੰਦਾ ਸਿੱਖੀ ਦੀ ਗੱਲ ਕਰਦਾ ਸਿੱਖੀ ਸਿਧਾਂਤਾਂ ਦੀ ਗੱਲ ਕਰਦਾ ਉਹਦੇ ਤੇ ਇੱਕੋ ਚੀਜ਼ ਇਹਨਾਂ ਕੋਲ ਰਹਿ ਗਈ ਹੈ ਕਿ ਇਹ ਜੀ ਇਹ ਹੈਗੇ ਆ ਜੀ ਆਈਐਸਆਈ ਦੇ ਏਜੰਟ ਹੈ ਜਾਂ ਇਹ ਜੀ ਫਲਾਣੀ ਸਰਕਾਰ ਨਾਲ ਹੋਇਆ ਜਾਂ ਫਲਾਣੀ ਸਰਕਾਰ ਨਾਲ ਹੁਣ ਮੈਨੂੰ ਦੋ ਚਾਰ ਮਿੰਟ ਦਿਓਗੇ ਤਾਂ ਮੈਂ ਸਾਰੀ ਗੱਲ ਕਲੀਅਰ ਕਰ ਦੂੰਗਾ ਜੀ ਦੋ ਜਦੋਂ ਇਹ ਸਿਰਸੇ ਵਾਲੇ ਸਾਧ ਨੂੰ ਮਾਫ਼ੀ ਦੀ ਗੱਲ ਹੋਈ ਜੀ ਇਹ ਸਿੱਖਾਂ ਨੇ ਸਮਝ ਲਿਆ ਕਿ ਇਹ ਅਕਾਲ ਤਖ਼ਤ ਸਾਹਿਬ ਦੀ ਮਰਯਾਦਾ ਦੇ ਉੱਤੇ ਬਹੁਤ ਵੱਡਾ ਹਮਲਾ ਹੈ ਜੀ ਸਿੱਖਾਂ ਨੇ ਫੈਸਲਾ ਕੀਤਾ ਵੀ ਇਹਦੇ ਤੇ ਕੋਈ ਨਾ ਕੋਈ ਸਿੱਖਾਂ ਦਾ ਐਕਸ਼ਨ ਹੋਣਾ ਚਾਹੀਦਾ ਜੀ ਸਮੂਹ ਸਿੱਖ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਗਈ ਜਿੰਨੀਆਂ ਉੱਤੇ ਪਹੁੰਚੀਆਂ ਇਹ ਸਾਰਾ ਕੁਛ ਆਲਰੇਡੀ ਮੀਡੀਆ 'ਚ ਆ ਚੁੱਕਿਆ ਜੀ ਉੱਥੇ ਜਿਹੜੀ ਗੱਲਬਾਤ ਹੋਈ ਕਿ ਸਾਰੀਆਂ ਜਿਹੜੀਆਂ ਉੱਥੇ ਜਥੇਬੰਦੀਆਂ ਹਾਜ਼ਰ ਸੀ ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਨੂੰ ਸਰਬੱਤ ਖਾਲਸਾ ਬੁਲਾਉਣਾ ਚਾਹੀਦਾ ਜੀ ਉਸ ਤੋਂ ਬਾਅਦ ਲਗਾਤਾਰ ਸਿੱਖਾਂ 'ਚ ਇਹ ਗੱਲ ਚੱਲਦੀ ਹੈ ਵੀ ਬਿਲਕੁਲ ਰੇਸ਼ਮ ਸਿੰਘ ਜੀ ਇਹ ਬਿਲਕੁਲ ਸਾਰੇ ਵਿਊਅਰਸ ਨੂੰ ਵੀ ਪਤਾ ਸੰਗਤ ਨੂੰ ਵੀ ਪਤਾ ਮੈਂ ਚਾਹਾਂਗਾ ਤੁਸੀਂ ਸ਼ਾਰਟ ਐਂਡ ਕ੍ਰਿਸਪੀ ਆਪਣਾ ਜਿਹੜਾ ਪ੍ਰਤੀਕਰਮ ਹੈ ਹੁਣ ਜਿਹੜਾ ਹਾਲ ਫਿਲਹਾਲ ਦੇ ਵਿੱਚ ਜਿਹੜਾ ਬਰਗਾੜੀ ਮੋਰਚਾ ਉਠਾਇਆ ਗਿਆ ਜਾਂ ਫਿਰ ਖਤਮ ਹੋਇਆ ਤੁਹਾਨੂੰ ਲੱਗਦਾ ਉਹਦਾ ਕੁਝ ਆਊਟਕੈਮ ਨਿਕਲਿਆ ਮੈਂ ਉਹੀ ਤੁਹਾਨੂੰ ਦੱਸਣ ਵਾਸਤੇ ਆ ਰਿਹਾ ਸੀ ਕਿ ਜਿਹੜਾ ਕਿਉਂਕਿ ਬਲੇਮ ਜਿਹੜਾ ਬਾਰ ਬਾਰ ਜਿਹੜਾ ਸਰਦਾਰ ਸਿੰਘ ਸਿੰਘ ਮਾਨ ਨੂੰ ਕੀਤਾ ਜਾ ਰਿਹਾ ਮੈਂ ਉਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਜੀ ਕਿ ਇਹ ਸਾਰਾ ਕੁਛ ਸਿਮਰ ਸਿੰਘ ਮਾਨ ਨੇ 2015 ਦੇ ਵਿੱਚ ਆਹ ਕਰਤਾ ਸਰਬੱਤ ਖਾਲਸੇ 'ਚ ਜਦੋਂ ਕਿ ਸਾਰੀ ਦੁਨੀਆਂ ਨੂੰ ਇਹ ਵੀ ਪਤਾ ਕਿ ਸਰਬੱਤ ਖਾਲਸੇ ਦੇ ਵਿੱਚ ਸਰਦਾਰ ਸਿੰਘ ਸਿੰਘ ਮਾਨ ਸਾਰਿਆਂ ਤੋਂ ਮੂਹਰੇ ਬੈਠੇ ਸੀ ਉਹਨਾਂ ਨੂੰ ਬੋਲਣ ਦਾ ਟਾਈਮ ਵੀ ਨਹੀਂ ਦਿੱਤਾ ਗਿਆ ਇਹ ਆਪਾਂ ਕਿਵੇਂ ਬਲੇਮ ਕਰ ਸਕਦੇ ਸਿਮਰ ਸਿੰਘ ਮਾਨ ਨੂੰ ਵੀ ਉਹਨੇ ਫਲਾਣੇ ਨੂੰ ਬੁਲਾ ਲਿਆ ਫਲਾਣੇ ਨਹੀਂ ਦੂਜੀ ਗੱਲ ਹੁਣ ਆ ਬਰਗਾੜੀ ਮੋਰਚੇ ਦੀ ਜੀ ਬਰਗਾੜੀ ਮੋਰਚੇ ਦੇ ਵਿੱਚ ਸਿਮਰ ਸਿੰਘ ਮਾਨ ਨੇ ਰੱਜ ਕੇ ਸਪੋਰਟ ਕੀਤੀ ਹੈ ਉਸ ਮੋਰਚੇ ਦੀ
ਪਰ ਉਹਨਾਂ ਨੇ ਕਿਸੇ ਵੀ ਗੱਲ ਦੇ ਉੱਤੇ ਆਪਣਾ ਕਬਜ਼ਾ ਨਹੀਂ ਜਿਤਾਇਆ। ਮੈਂ ਇਸ ਗੱਲ ਨੂੰ ਚੈਲੰਜ ਕਰਦਾ, ਜੇ ਕੋਈ ਬੰਦਾ ਇਹ ਕਹੇ ਨਹੀਂ ਜੀ। ਅੱਛੀ ਗੱਲ ਹੈ, ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਕਿ ਕ੍ਰੈਡਿਟ ਲੈਣ ਦੀ ਲਾਈਨ ਦੇ ਕ੍ਰੈਡਿਟ ਲੈਣ ਦੇ ਹੋੜ ਦੇ ਵਿੱਚ ਉਹ ਲਾਈਨ ਦੇ ਵਿੱਚ ਨਹੀਂ ਲੱਗੇ, ਮੈਦਾਨ ਫਤਿਹ ਕੀਤਾ। ਐਗਜ਼ਾਮਪਲ ਤੁਹਾਡੇ ਕੋਲ ਕਰਤਾਰਪੁਰ ਲਾਂਘਾ ਹੈਗਾ, ਉਹਦੇ ਚ ਜਦੋਂ ਇਹ ਸਾਰਾ ਮੋਰਚਾ ਚੱਲ ਰਿਹਾ ਸੀਗਾ, ਭਾਈ ਧਿਆਨ ਸਿੰਘ ਜੀ ਮੰਡ ਜਿਹਨਾਂ ਨੂੰ ਕਾਰਜਕਾਰੀ ਜਥੇਦਾਰ ਥਾਪਿਆ ਸਰਬੱਤ ਖਾਲਸੇ ਨੇ, ਉਹਨਾਂ ਨੇ 6 ਵਕੀਲਾਂ ਦੀ ਇੱਕ ਟੀਮ ਬਣਾਈ ਕਿ ਤੁਸੀਂ ਸਾਨੂੰ ਲੀਗਲ ਐਸਪੈਕਟ ਤੋਂ ਦੱਸੋ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਕਿੰਨੀਆਂ ਕੁ ਮੰਨੀਆਂ ਜਾ ਸਕਦੀਆਂ ਨੇ, ਕਿੰਨੀਆਂ ਕੁ ਜਾਇਜ਼ ਨੇ ਜੀ। ਉਹਨਾਂ ਨੇ ਕਿਹਾ ਵੀ ਬਾਕੀ ਤੁਹਾਡੀਆਂ ਮੰਗਾਂ ਜਿਹੜੀਆਂ ਹੈਗੀਆਂ, ਜਿਹੜੇ ਗੁਰੂ ਮਹਾਰਾਜ ਰੂਪਾਂ ਦੀ ਬੇਅਦਬੀ ਦੀ ਗੱਲ ਹੈ, ਇਹ ਬਿਲਕੁਲ ਤੁਹਾਡੀ ਜਾਇਜ਼ ਹੈ, ਵਿਧਾਨਕ ਹੈ। ਜਿਹੜੇ ਉੱਥੇ ਸਿੱਖ ਨੌਜਵਾਨ ਸ਼ਹੀਦ ਕੀਤੇ ਗਏ ਉਹ ਮੰਗ ਤੁਹਾਡੀ ਬਿਲਕੁਲ ਜਾਇਜ਼ ਹੈ, ਪਰ ਜਿਹੜੇ ਸਿੱਖਾਂ ਨੂੰ ਰਿਹਾ ਕਰਾਉਣ ਵਾਲੀ ਗੱਲ ਹੈ, ਇਹਦੇ ਤੇ ਕਾਨੂੰਨੀ ਨੁਕਤੇ ਬਹੁਤ ਸਾਰੇ ਹੈਗੇ ਨੇ, ਸਰਕਾਰ ਜਿਹੜੀ ਆ ਉਹ ਇੰਨਾ ਈਜ਼ੀ ਨਹੀਂ ਸਾਰਿਆਂ ਨੂੰ। ਤੇ ਫਿਰ ਸਿਮਰਜੀਤ ਸਿੰਘ ਮਾਨ ਹੋਰਾਂ ਨੂੰ ਜਾਂ ਫਿਰ ਇੱਕ ਤੁਸੀਂ ਮੈਸੇਜ ਉੱਤੇ ਸੁਨੇਹਾ ਦਿਓ ਕਿ ਇੱਕ ਅਜਿਹਾ ਮੋਰਚਾ ਲਾਉਣ ਜਿਹਦੇ ਵਿੱਚ ਕੋਈ ਗੱਲ ਨਿਕਲ ਕੇ ਸਾਹਮਣੇ ਆਏ ਔਰ ਜਿਹੜੇ ਮਸਲੇ ਹਨ ਉਹ ਆਖਿਰਕਾਰ ਜਿਹੜੇ ਨੇ ਸਪਸ਼ਟ ਹੋ ਸਕਣ ਔਰ ਖਤਮ ਹੋ ਸਕਣ। ਦੇਖੋ ਜੀ, ਅਸੀਂ ਤਾਂ ਹਮੇਸ਼ਾ ਲਗਾਤਾਰ ਹੀ ਉਹਨਾਂ ਨੂੰ ਸੁਝਾਅ ਆਪਣੇ ਦਿੰਦੇ ਰਹੇ। ਅੱਛੀ ਗੱਲ ਹੈ ਜੀ ਰੇਸ਼ਮ ਸਿੰਘ ਜੀ, ਸੁਨੇਹਾ ਪਹੁੰਚਾਓ ਉਹਨਾਂ ਨੂੰ, ਇਹ ਸੁਨੇਹਾ ਪਹੁੰਚਾਓ ਉਹਨਾਂ ਨੂੰ ਕਿ ਸਾਹਮਣੇ ਆਉਣ ਔਰ ਆਪਣੇ ਮੋਰਚੇ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਰੱਖਣ ਤਾਂ ਕਿ ਜਿਹੜੇ ਮਸਲੇ ਹਨ ਉਹ ਖਤਮ ਹੋ ਸਕਣ ਜਾਂ ਫਿਰ ਕੁਝ ਆਊਟਕਮ ਨਿਕਲ ਸਕੇ, ਕਿਉਂਕਿ ਬਰਗਾੜੀ ਮੋਰਚੇ ਤੋਂ ਇਹ ਨਿਕਲ ਕੇ ਸਾਹਮਣੇ ਆਇਆ ਔਰ ਵੱਖ ਵੱਖ ਬਿਆਨ ਸਾਹਮਣੇ ਆਏ ਹਨ, ਕਿਉਂਕਿ ਕਨਫਿਊਜ਼ਨ ਕ੍ਰੀਏਟ ਹੋਈ ਹੈ ਕਿ ਆਖਿਰਕਾਰ ਇਹਦਾ ਆਊਟਕਮ ਨਿਕਲਿਆ ਕੀ ਆ। ਜੇਕਰ ਤੁਹਾਨੂੰ ਲੱਗਦਾ ਕਿ ਵਾਕਈ ਇਹਦਾ ਆਊਟਕਮ ਕੁਝ ਨਿਕਲਿਆ ਤਾਂ ਤੁਸੀਂ ਪਲੀਜ਼ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਹੇਠ ਲਿਖੇ ਨੰਬਰ ਦੇ ਉੱਤੇ ਤੁਸੀਂ ਸਾਨੂੰ ਕਾਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੈਨੂੰ ਮੇਲ ਕਰ ਸਕਦੇ ਹੋ harkirat@justbroadcasting.com info@justbroadcasting.com ਦੇ ਉੱਤੇ। ਫਿਲਹਾਲ ਮੈਂ ਇੱਕ ਨਿੱਕੇ ਜਿਹੇ ਵਕਫੇ ਲਈ ਇੱਥੇ ਰੁਕ ਰਿਹਾ, ਉਹ ਜਦ ਵਕਫੇ ਤੋਂ ਬਾਅਦ ਆਵਾਂਗਾ। ਮੈਂ ਵੇਖ ਪਾ ਰਿਹਾ ਕਾਫੀ ਸਾਰੀ ਕਾਲਸ ਇਸ ਟਾਈਮ ਹੋਲਡ ਦੇ ਉੱਤੇ ਮੈਂ ਪਾਈ ਹੋਈ ਹੈ, ਲਵਾਂਗਾ ਤੁਹਾਡੀ ਕਾਲਸ ਇਸ ਬ੍ਰੇਕ ਤੋਂ ਉਸ ਪਰ। ਵਕਫੇ ਤੋਂ ਬਾਅਦ ਸਵਾਗਤ ਹੈ ਜੀ, ਮੇਰੇ ਨਾਲ ਕਾਫੀ ਇਸ ਟਾਈਮ ਕਾਲਸ ਹਨ ਹੋਲਡ ਦੇ ਉੱਤੇ, ਮੈਂ ਪਾਈ ਹੋਈ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਵਿਚਾਰ ਸਾਡੇ ਨਾਲ ਜਿਹੜੇ ਸਾਡੇ ਦਰਸ਼ਕ ਹਨ ਉਹ ਸਾਂਝੇ ਕਰਨੇ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਜੀ ਸਤਿ ਸ਼੍ਰੀ ਅਕਾਲ, ਜਰਨੈਲ ਸਿੰਘ ਬੋਲ ਰਿਹਾ ਜੀ, ਨਿਊਯਾਰਕ ਬੋਲ ਹੈਵਨ ਤੋਂ। ਹਰਕਿਰਤ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀਗਾ ਕਿ ਸਾਡੇ ਨਾਲ ਵੀਵਰਸ ਬਹੁਤ ਸਿਆਣੇ ਨੇ ਸਾਰੇ ਹੀ, ਜੀ ਜੀ, ਬਟ ਕੁਛ ਇੱਕ ਲਫ਼ਜ਼ ਮੈਂ ਕਹਿ ਰਿਹਾ ਜੀ, ਬੰਦਾ ਏਦਾਂ ਦਾ ਵੀ ਮੰਦ ਬੁੱਧੀ ਹੁੰਦਾ ਜਿਹੜਾ ਕਿ ਇਹ ਵਿਚਾਰ ਦੇਣ ਲੱਗ ਪੈਂਦਾ, ਯਾਰ ਮੇਰੇ ਤੋਂ ਪਹਿਲਾਂ ਬੰਦਾ ਜਿਹੜਾ ਵਿਚਾਰ ਦੇ ਕੇ ਨਾ, ਜੇ ਦੋ ਬੰਦੇ ਤੋਂ ਪਹਿਲਾਂ ਵਿਚਾਰ ਦੇ ਗਿਆ ਉਹ ਟੋਟਲੀ ਗਲਤ ਸੀ, ਮਿਲਿਆ ਸੀ ਇਹ ਸੀ ਉਹ ਸੀ, ਜੀ ਜੀ, ਇਹ ਟੋਟਲੀ ਰੋਂਗ ਹੈ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਅਜਿਹੀ ਆਪਣੀ ਆਪਣੀ ਜਿਹੜੀ ਤੁਹਾਨੂੰ ਨਹੀਂ ਸਮਝ ਆਉਂਦੀ ਗੱਲ ਦੀ, ਉਹਨੂੰ ਕਿਰਪਾ ਕਰਕੇ ਆਪਣੀ ਗੱਲ ਦਾ ਆਪਣੇ ਆਪ ਦਾ ਜਨਾਜ਼ਾ ਨਾ ਕੱਢਿਆ ਕਰੋ, ਆਪਣੇ ਵਿਚਾਰ ਦਿਓ, ਇਹ ਸਾਡਾ ਪਲੇਟਫਾਰਮ ਹੈ, ਅਸੀਂ ਆਪਣੇ ਆਪਣੇ ਵਿਚਾਰ ਦੇਣੇ। ਕਰੈਕਟ, ਮੰਚ ਇਸ ਕਰਕੇ ਹੀ ਸਜਾਇਆ ਗਿਆ ਜੀ ਜਿੱਥੇ ਹਰ ਕੋਈ ਆ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦਾ। ਇਹ ਨਾ ਕਹੋ ਕਿ ਫਲਾਣਾ ਬੰਦਾ ਜੁਨੈਲ ਸਿੰਘ ਫਲਾਣਾ ਕਹਿ ਗਿਆ, ਹਰ ਕੀਰਤ ਨੇ ਆ ਕਹਿ ਦਿੱਤਾ, ਨਹੀਂ ਸਾਡਾ ਮੰਚ ਹੈ, ਅਸੀਂ ਆਪਣੇ ਆਪਣੇ ਵਿਚਾਰ ਦੇਣੇ। ਹੁਣ ਆਪਾਂ ਕੰਮ ਦੀ ਗੱਲ ਤੇ ਆਈਏ ਜੀ। ਦੇਖੋ ਹਰ ਕੀਰਤ ਜੀ, ਮੇਰੀ ਆਪਣੀ ਮੇਰੀ ਨਿੱਜੀ ਰਾਏ ਆ, ਜ਼ਰੂਰੀ ਨਹੀਂ ਕਿਸੇ ਨਾਲ ਕੋਈ ਇਹਦੇ ਨਾਲ ਸਹਿਮਤ ਹੋਵੇ ਨਾ ਜੀ। ਗੁਰਬਚਨ ਸਿੰਘ ਨੂੰ ਲਾਭੇ ਕਰਕੇ ਇਹਨਾਂ ਨੇ ਹਰਪ੍ਰੀਤ ਨੂੰ ਇਸ ਕਰਕੇ ਬਿਠਾਇਆ ਸੀ ਕਿ ਸ਼ਾਇਦ ਅਸੀਂ ਇਹਨੂੰ ਆਪਣੇ ਮਤਲਬ ਦੇ ਨਾਲ ਚਲਾ ਸਕਾਂ ਜੀ, ਕਿਉਂਕਿ ਗੁਰਬਚਨ ਸਿੰਘ ਦੇ ਵਿਰੁੱਧ ਉਦੋਂ ਬਹੁਤ ਪਬਲਿਕ ਸੀਗੀ ਜੀ, ਤੇ ਇਹਨਾਂ ਨੇ ਹਰਪ੍ਰੀਤ ਨੂੰ ਉੱਥੇ ਦਾ ਜਥੇਦਾਰ ਬਣਾ ਦਿੱਤਾ, ਔਰ ਇਹ ਹੋ ਸਕਦਾ ਕਿ ਇਹਨਾਂ ਦਾ ਮੇਨ ਮੋਟਿਵ ਜਿਹੜਾ ਸੀਗਾ ਉਹ ਇਹ ਸੀਗਾ ਜੋ ਅੱਜ ਇਹ ਕਰ ਚੁੱਕੇ ਨੇ ਜੀ। ਉਹਨੇ ਹਰਪ੍ਰੀਤ ਨੇ ਉਹਦੇ ਮਨ ਦੇ ਵਿੱਚ ਨਹੀਂ ਕੋਈ ਇਹੋ ਜਿਹੀ ਗੱਲ ਆਈ, ਜਾਂ ਉਹਦਾ ਕਿਤੇ ਜ਼ਮੀਰ ਜਾਗਦੀ ਸੀ, ਉਹਨੇ ਇਹਨਾਂ ਨੂੰ ਜਿਹੜਾ ਹੈਗਾ ਵੈ ਉਹ ਨਹੀਂ ਬੁਲਾਇਆ ਉੱਥੇ ਅਕਾਲ ਤਖ਼ਤ ਸਾਹਿਬ ਤੇ ਜੀ, ਜਦਕਿ ਸਾਰੇ ਵੀਰ ਕਹਿ ਰਹੇ ਨੇ ਕਿ ਉਹਨੂੰ ਬੁਲਾਉਣਾ ਚਾਹੀਦਾ ਸੀ ਤਾਂ ਇਹ ਅਕਾਲ ਤਖ਼ਤ ਤੇ ਜਾ ਸਕਦੇ ਨੇ। ਦੇਖੋ, ਅਕਾਲ ਤਖ਼ਤ ਸਾਹਿਬ ਤੇ ਕੋਈ ਵੀ ਬੰਦਾ ਜਾ ਸਕਦਾ ਹੈ ਜਦ ਤੱਕ ਉਹਨੂੰ ਤਨਖਾਹੀਆ ਕਰਾਰ ਨਾ ਦੇ ਦਿੱਤਾ ਗਿਆ ਹੋ ਜੀ ਜੀ, ਕਿਉਂਕਿ ਅਕਾਲ ਤਖ਼ਤ ਸਾਹਿਬ ਦਾ ਸਾਂਝਾ ਹੈ ਜੀ। ਹੁਣ ਕਿਉਂਕਿ ਇਲੈਕਸ਼ਨ ਆ ਰਹੀਆਂ ਸੀਗੀਆਂ, ਇਹ ਇੱਕ ਮੇਨ ਪਾਰਟੀ ਹੈਗੀ ਹੈ ਅਕਾਲੀ ਦਲ ਜਿਹੜੀ ਹੈਗੀ ਹੈ ਤੇ ਜੋ ਵੀ ਹੈ ਜੀ, ਇਹਨਾਂ ਨੇ ਇਹਨਾਂ ਨੂੰ ਹੋਰ ਕੋਈ ਚਾਰਾ ਨਹੀਂ ਲੱਭਿਆ, ਇਹਨਾਂ ਨੂੰ ਕਿਸੇ ਨੇ ਉੱਥੇ ਨਹੀਂ ਸੱਦਿਆ, ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਆਪਣੀ ਮਨ ਮਰਜ਼ੀ ਦੇ ਨਾਲ ਜਾ ਕੇ ਉੱਥੇ ਅਖੰਡ ਪਾਠ ਸਾਹਿਬ ਕਰਾ ਕੇ ਜੀ, ਤਾਂ ਉੱਥੇ ਸੇਵਾ ਵੀ ਕੀਤੀ ਹੈ, ਉੱਥੇ ਮਾਫੀ ਵੀ ਮੰਗੀ ਹੈ, ਜੋ ਵੀ ਗੱਲ ਕੀਤੀ ਹੈ, ਚਲੋ ਇਹ ਸਾਰਿਆਂ ਦੇ ਸਾਹਮਣੇ ਆਪਾਂ ਨੂੰ ਦੱਸਣ ਦੀ। ਸਹੀ ਗੱਲ ਹੈ, ਜਿੱਥੇ ਇੰਨੀ ਸਾਰੀ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਸੰਗਤ ਦੀ ਕਚਹਿਰੀ ਦੇ ਲਈ ਇੱਕ ਪ੍ਰੈਸ ਕਾਨਫਰੰਸ ਹੋਰ ਕਰ ਦਿੰਦੇ, ਆਪਣੀ ਪੁੱਲਾ ਪੁਛਾ ਲੈਂਦੇ ਜੀ। ਨਹੀਂ ਦੇਖੋ, ਬਿਲਕੁਲ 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 ਚਾਹੀਦਾ ਉਹਨਾਂ ਨੂੰ ਬਿਲਕੁਲ, ਪਰ ਨਹੀਂ ਦੇਖੋ ਉਹ ਕਿਸੇ ਨੇ ਕਿਹਾ ਸੀ ਵੀ ਹਾਥੀ ਕੇ ਪਾਓ ਮੈਂ ਸਭ ਕਾ ਪਾਮ, ਉਹ ਇਹ ਗੱਲ ਨਹੀਂ ਕਰਨਾ ਚਾਹੁੰਦੇ, ਉਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ
ਮੈਂ ਮਾਲਕ ਹਾਂ ਜੀ, ਮੈਂ ਕਿਉਂ ਕਰਾਂ, ਮੈਂ ਵੱਡਾ ਵਾਂ ਜੀ, ਠੀਕ ਹੈ ਨਾ ਜੀ, ਮੰਨ ਲਿਆ ਗੱਲ ਉਹਨਾਂ ਦੀ, ਬਟ ਅਸੀਂ ਇਹ ਨਹੀਂ ਕਹਿ ਸਕਦੇ, ਪਰ ਇਹ ਭੁੱਲ ਜਾਂਦੇ ਨੇ ਕਦੀ ਕਦਾਰ ਕਿ ਗੁਰੂ ਸਾਹਿਬ ਤੋਂ ਕੋਈ ਵੱਡਾ ਨਹੀਂ ਹੋ ਸਕਦਾ। ਨਹੀਂ ਨਹੀਂ ਦੇਖੋ ਬਿਲਕੁਲ ਸਹੀ ਹੈ, 100% ਸਹਿਮਤ ਆ, ਉਹ ਤੇ ਹੈ ਹੀ ਹੈ ਨਾ, ਪਰ ਮਤਲਬ ਕਹਿਣ ਦਾ ਭਾਵ ਵੀ ਇਹ ਲੋਕ ਜਿਹੜੇ ਹੁੰਦੇ ਨੇ ਨਾ, ਇਹ ਜਿਹੜੇ ਲੋਕ ਮਤਲਬ ਪੋਲੀਟੀਕਲ ਬੰਦੇ ਹੁੰਦੇ ਨੇ, ਇਹਨਾਂ ਦੇ ਜੇ ਇੰਨੇ ਕੁ ਜ਼ਿਆਦਾ ਬ੍ਰੇਨ ਨੀਚੇ ਤੋਂ ਲੈ ਕੇ ਅਪ ਤੱਕ ਕੰਮ ਉੱਪਰ ਦਾ ਕੰਮ ਕਰਦੇ ਹੋਣ ਨਾ, ਤਾਂ ਇਹ ਇਹੋ ਜਿਹੀਆਂ ਗਲਤੀਆਂ ਕਰਨੀ ਨਾ ਜੋ ਹੋ ਗਈਆਂ ਨੇ, ਠੀਕ ਹੈ ਨਾ ਜੀ। ਸੋ ਇਹ ਗੱਲ ਕਹਿੰਦੇ ਨਹੀਂ ਕਿ ਉੱਥੇ ਕੋਈ ਜਾ ਨਹੀਂ ਸਕਦਾ, ਮੇਰੇ ਮੁਤਾਬਕ ਮਤਲਬ ਇਹ ਅਖੰਡ ਪਾਠ ਸਾਹਿਬ ਕਰਾ ਵੀ ਸਕਦੇ ਸਨ, ਇਹ ਅਰਦਾਸ ਵੀ ਕਰ ਸਕਦੇ ਸਨ, ਇਹ ਆਪਣੇ ਲੈਵਲ ਤੇ ਕੋਈ ਮੁਆਫੀ ਮੰਗਣੀ ਮੰਗ ਸਕਦੇ ਨੇ ਗੁਰੂ ਅੱਗੇ, ਆਪਾਂ ਰੋਜ਼ ਹੀ ਅਰਦਾਸ ਕਰਦੇ ਹਾਂ ਜੀ ਜੀ ਜੀ। ਇਹ ਮੇਰੇ ਨਿੱਜੀ ਰਾਏ ਨੇ, ਕੋਈ ਜ਼ਰੂਰੀ ਨਹੀਂ ਹਰ ਬੰਦਾ ਆਪਣੇ ਇਹਦੇ ਨਾਲ ਮੇਲ ਖਾਵੇ, ਕਿਉਂਕਿ ਜਦ ਤੱਕ ਤੁਹਾਡੀ ਗੱਲ ਦੇ ਵਿੱਚ ਟਵਿਸਟ ਰਹਿਣਾ, ਮੋੜ ਰਹਿਣਾ ਆਵੇ ਕਿਸੇ ਗੱਲ ਦੇ ਵਿੱਚ, ਸਾਰੇ ਬੰਦੇ ਇੱਕੋ ਲਾਈਨ ਤੇ ਤੁਰੇ ਰਹਿਣਾ, ਫਲਾਣਾ ਬੰਦਾ ਮਾੜਾ ਜੀ, ਬਾਦਲ ਮਾੜਾ, ਢਿਮਕਾ ਮਾੜਾ, ਚੌਥਾ ਮਾੜਾ, ਇਹਦੇ ਚ ਥੋੜਾ ਜਿਹਾ ਮੋੜ ਵੀ ਆਉਣਾ ਜੀ, ਇਹਦਾ ਵੀ ਇਹਦਾ ਦੂਜਾ ਪਹਿਲੂ ਵੀ ਆਪਾਂ ਦੇਖੀਏ ਯਾਰ ਕੀ ਹੋ ਸਕਦਾ ਜੀ, ਠੀਕ ਹੈ ਨਾ ਜੀ। ਸੋ ਇਸ ਗੱਲ ਕਰਕੇ ਮੇਰੇ ਮੁਤਾਬਕ ਉਹਨਾਂ ਨੇ ਕੋਈ ਗਲਤ ਨਹੀਂ ਕੀਤਾ। ਹਾਂ ਇਹ ਆਪਾਂ ਸਾਰੇ ਲੋਕ ਕਹਿੰਦੇ ਆ ਕਿ 78 ਤੋਂ ਲੈ ਕੇ ਉਹ ਬੰਦਾ ਕੌਮ ਦਾ ਘਾਣ ਕਰ ਰਿਹਾ ਜਾਂ ਉਹਨੇ ਫਲਾਣਾ ਕੀਤਾ ਜਾਂ ਢਿਮਕਾ ਕੀਤਾ ਹੈ, ਮੇਰੀ ਗੱਲ ਸੁਣੋ, ਕੌਮ 78 ਤੋਂ ਲੈ ਕੇ ਕੀ ਗੱਲ ਕਿਸੇ ਬੰਦੇ ਨੂੰ ਸਮਝ ਹੀ ਨਹੀਂ ਆਈ ਅੱਜ ਤੱਕ, ਉਹ 5 ਵਾਰ ਮੁੱਖ ਮੰਤਰੀ ਬਣ ਗਿਆ, ਇਹਦਾ ਮਤਲਬ ਅਸੀਂ ਸਾਰੇ ਬੇਵਕੂਫ ਆ ਅੱਜ ਤੱਕ ਜੀ, ਇਹੀ ਹੋ ਸਕਦਾ ਨਾ ਜੀ। ਸੋ ਲੋੜ ਹੈ ਸੋਚਣ ਦੀ, ਲੋੜ ਹੈ ਸਮਝਣ ਦੀ, ਲੋੜ ਹੈ ਮੰਥਨ ਕਰਨ ਦੀ ਕਿ ਅਸੀਂ ਲੋਕ ਕਿੱਥੇ ਗਲਤ ਸੀਗੇ ਤੇ ਅੱਗੋਂ ਅਸੀਂ ਉਹ ਗਲਤੀ ਨਾ ਕਰੀਏ ਜਿਹੜੀ ਅੱਜ ਤੱਕ ਹੁੰਦੀ ਰਹੀ ਹੈ, ਤੇ ਤਾਂ ਜੋ ਅਸੀਂ ਆਉਣ ਵਾਲਾ ਭਵਿੱਖ ਜਾਂ ਆਉਣ ਵਾਲੇ ਬੱਚਿਆਂ ਦਾ ਭਵਿੱਖ ਜਾਂ ਆਉਣ ਵਾਲਾ ਉਸ ਸਟੇਟ ਦਾ ਭਵਿੱਖ ਜਿਹੜਾ ਉਹ ਬਚਾ ਸਕੀਏ। ਚੀਜ਼ ਇਹ ਸੋਚਣ ਦੀ ਲੋੜ ਹੈ, ਨਾ ਕਿ ਆਪਾਂ ਉਹਨਾਂ ਨੂੰ ਇਹ ਕਹਿ ਦਈਏ ਵੀ ਆ ਫਲਾਣਾ ਉਹਨੇ ਕਰ, ਯਾਰ ਉਹਦੀ ਚੱਲੀ ਹੈ, ਉਹਨੇ ਚਲਾਈ ਜੀ ਜੀ, ਠੀਕ ਹੈ ਨਾ ਜੀ, ਉਹਦੀ ਚੱਲੀ ਹੈ ਚਲਾਈ ਹੈ। ਸੋ ਇਸ ਗੱਲ ਕਰਕੇ ਅਸੀਂ ਗਲਤ ਹੈ, ਨਾ ਕਿ ਉਹ ਬੰਦਾ ਗਲਤ ਹੈ, ਬਸ ਜੀ ਇੰਨਾ ਕੀ ਕਹਿਣਾ। ਬਹੁਤ ਬਹੁਤ ਧੰਨਵਾਦ ਜਰਨੈਲ ਸਿੰਘ ਜੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ। ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਤੁਸੀਂ ਔਨ ਏਅਰ ਹੋ, ਆਪਣੀ ਗੱਲ ਰੱਖ ਸਕਦੇ ਹੋ। ਹਾਂਜੀ, ਮੈਂ ਕੈਲੀਫੋਰਨੀਆ ਤੋਂ ਬੋਲ ਰਿਹਾ ਜੀ। ਜੀ ਕੀ ਕਹਿਣਾ ਚਾਹੋਗੇ? ਮੈਂ ਕਹਿਣਾ ਚਾਹੁੰਦਾ, ਮੈਂ ਮੁੱਦੇ ਤੋਂ ਦੋ ਤੁਸੀਂ ਉਠਾਏ ਨੇ ਜੀ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਉਹ ਮਾਫੀ ਮੰਗ ਰਹੇ ਨੇ ਅਕਾਲ ਤਖ਼ਤ ਸਾਹਿਬ ਤੇ ਜਾ ਕੇ, ਤੇ ਦੂਸਰਾ ਉਹ ਤਾਂ ਚਲੋ ਟੋਂਗ ਰਾਜ ਰਹੇ ਨੇ, ਉਹਨਾਂ ਕਰੀ ਜਾਣਾ ਜੀ, ਅੱਜ ਤੱਕ ਉਹਨਾਂ ਨਾ ਕੌਮ ਦਾ ਕੋਈ ਸਵਾਰਿਆ ਨਾ ਅੱਗੇ ਸਵਾਰਨਾ ਜੀ, ਕੌਮ ਨੂੰ ਏਦਾਂ ਹੀ ਉਹਨਾਂ ਬੇਵਕੂਫ ਬਣਾਈ ਰੱਖਣਾ। ਦੂਸਰਾ ਮੁੱਦਾ ਜਿਹੜਾ ਬਰਗਾੜੀ ਮੋਰਚੇ ਦਾ ਵੀ ਉਹ ਜੀ ਬਗੈਰ ਕੋਈ ਮੰਗਾਂ ਮਨਵਾਏ ਤੋਂ ਸਮਾਪਤ ਕਰ ਦਿੱਤਾ ਗਿਆ ਜੀ, ਉਹਦੇ ਵਿੱਚ ਵੇਖੋ ਸਿੱਖਾਂ ਨੂੰ ਬਹੁਤ ਜ਼ਿਆਦਾ ਰੋਸ ਹੈ। ਉਹਦੇ ਵਿੱਚ ਜਿਹੜਾ ਉਹ ਮੁੱਦਾ ਬਰਗਾੜੀ ਮੋਰਚਾ ਜਿਹੜਾ ਸਮਾਪਤ ਕੀਤਾ ਗਿਆ ਹੈ, ਉਹਦੇ ਵਿੱਚ ਮੇਰੇ ਖਿਆਲ ਮੁਤਾਬਕ ਤਾਂ ਸਭ ਤੋਂ ਵੱਡਾ ਰੋਲ ਸਿਮਰਨਜੀਤ ਸਿੰਘ ਮਾਨ ਦਾ ਹੈ। ਉਹ ਇੱਕ ਡਿਕਟੇਟਰਸ਼ਿਪ ਚਲਾਉਣੀ ਚਾਹੁੰਦਾ ਹਰੇਕ ਥਾਂ ਤੇ ਜਿੱਥੇ ਉਹਦੀ ਮਾੜਾ ਮੋਟਾ ਵਜੂਦ ਹੁੰਦਾ ਜਾਂ ਉਹਦੀ ਚੱਲਦੀ ਹੁੰਦੀ ਹੈ, ਉਹ ਉੱਥੇ ਕਿਸੇ ਦੀ ਨਹੀਂ ਸੁਣਦਾ। ਜਿਵੇਂ ਕਿ ਹੁਣ ਸੁਖਪਾਲ ਸਿੰਘ ਖਹਿਰਾ ਨੇ ਉੱਥੇ ਉਹਨਾਂ ਨੂੰ ਸਮਰਥਨ ਦਿੱਤਾ ਸੀ, ਉਹ ਨੀ ਚਾਹੁੰਦਾ ਸੀ ਵੀ ਇਹ ਅੱਗੇ ਆਵੇ, ਤੇ ਇੱਥੇ ਸੁਖਪਾਲ ਸਿੰਘ ਖਹਿਰਾ ਦੀ ਮਤਲਬ ਬੱਲੇ ਬੱਲੇ ਹੋਵੇ ਜਾਂ ਲੋਕ ਉਹਦੇ ਨਾਲ ਜੁੜਨ ਜੀ, ਇਸ ਕਰਕੇ ਉਹ ਇਹੋ ਜਿਹੇ ਕਿਸੇ ਵੀ ਲੀਡਰ ਨੂੰ ਲਾਇਕ ਨੀ ਕਰਦਾ ਸੀ ਜੀ। ਤੇ ਦੂਜਾ ਉੱਥੇ ਅਕਾਲੀ ਦਲ ਤੇ ਕਾਂਗਰਸ ਵੀ ਨੀ ਚਾਹੁੰਦੀ ਸੀ ਕਿ ਹੁਣ ਜਿਹੜਾ ਬਰਗਾੜੀ ਮੋਰਚਾ ਜ਼ਿਆਦਾ ਲੰਬਾ ਚੱਲੇ ਤੇ ਇਹਨੂੰ ਕਿਸੇ ਤਰੀਕੇ ਅਸੀਂ ਸਮਾਪਤ ਕਰਾਈਏ, ਤਾਂ ਕਿ ਸੁਖਪਾਲ ਸਿੰਘ ਖਹਿਰਾ ਜਿਹੜਾ ਉਹ ਪੰਜਾਬ 'ਚ ਹਰਮਨ ਪਿਆਰਾ ਹੋ ਜੇ ਜੀ, ਤੇ ਆਉਣ ਵਾਲੇ ਜਿਹੜੇ ਅੱਗੇ ਇਲੈਕਸ਼ਨ ਨੇ ਜੀ ਉਹਦੇ 'ਚ ਉਹ ਸਾਨੂੰ ਬੜੀ ਵੱਡੀ ਟੱਕਰ ਦੇਵੇਗਾ। ਇਸ ਕਰਕੇ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਆਪਦੇ ਨਾਲ ਜੋੜ ਕੇ, ਤੇ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ, ਤੁਹਾਨੂੰ ਲੱਗਦਾ ਹੈ ਕਿ ਖਹਿਰਾ ਸਿਮਰਨਜੀਤ ਸਿੰਘ ਮਾਨ ਅਤੇ ਜਿਹੜੇ ਹੋਰ ਗਰਮ ਖਿਆਲੀ ਹਨ ਉਹਨਾਂ ਨੂੰ ਇਕਜੁੱਟਤਾ ਦੀ ਲੋੜ ਹੈਗੀ ਹੈ? ਜੇਕਰ ਉਹ ਇਕਜੁੱਟ ਹੁੰਦੇ ਹਨ ਤਾਂ ਕਿਤੇ ਨਾ ਕਿਤੇ ਪ੍ਰਭਾਵ ਪਏਗਾ। ਹਾਂਜੀ ਹਾਂਜੀ, ਜ਼ਰੂਰ ਪ੍ਰਭਾਵ ਪਊਗਾ ਜੀ, ਉਹਦਾ ਜ਼ਰੂਰ ਪ੍ਰਭਾਵ ਪੈ ਸਕਦਾ, ਪੰਜਾਬ 'ਚੋਂ ਬੜੇ ਵੱਡੇ ਪੱਧਰ 'ਤੇ ਉੱਧਰ ਕੇ ਉੱਪਰ ਕੇ ਸਾਹਮਣੇ ਆ ਸਕਦੇ ਨੇ ਜੀ, ਪਰ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ ਨਾ ਜੀ, ਉਹ ਇਹ ਨਹੀਂ ਹੋਣ ਦੇਵੇਗਾ ਜੀ, ਉਹ ਇਸ ਤਰੀਕੇ ਦਾ ਪੋਲੀਟੀਸ਼ੀਅਨ ਇਨਸਾਨ ਨਹੀਂ ਹੈਗਾ ਜੀ। ਮੈਂ ਨਾ ਜੀ ਆਪਣੇ ਫੈਡਰੇਸ਼ਨ ਨਾਲ ਵੀ ਜੁੜਿਆ ਰਿਹਾ ਉੱਥੇ ਬੜੇ ਸਾਲ ਪੰਜਾਬ ਵਿੱਚ ਜੀ, ਤੇ ਮੈਂ ਸ਼੍ਰੋਮਣੀ ਅਕਾਲੀ ਦਲ ਮਾਨ ਨਾਲ ਵੀ ਰਿਹਾ। ਤੇ ਤੁਹਾਨੂੰ ਲੱਗਦਾ ਕਿ ਜਿਹੜੀ ਲੀਡਰਸ਼ਿਪ ਹੈ, ਸੀਨੀਅਰ ਲੀਡਰਸ਼ਿਪ ਹੈ, ਭਾਵੇਂ ਉਹ ਕਾਂਗਰਸ ਦੀ ਹੋਵੇ ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਇਹਨਾਂ ਨੂੰ ਨਹੀਂ ਟਿਕਣ ਦੇਗੀ? ਕਿਉਂਕਿ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਹੁਣ, ਜਿਸ ਤਰੀਕੇ ਨਾਲ ਇਹਨਾਂ ਨੂੰ ਸਪੋਰਟ ਵੀ ਮਿਲ ਰਹੀ ਹੈ ਸਿੱਖ ਡਾਇਸਪੋਰਾ ਵੱਲੋਂ, ਹੁਣ ਕਿਤੇ ਨਾ ਕਿਤੇ ਜੋ ਗੱਲ ਸਾਹਮਣੇ ਆ ਰਹੀ ਸੀਗੀ ਉਹ ਨਹੀਂ ਹੋ ਸਕਦੀ? ਨਹੀਂ ਹੋ ਸਕਦਾ ਜੀ,
ਜੀ ਜੇ ਮਾਨ ਚਾਹੁੰਦਾ ਹੁਣ ਸਾਰਾ ਕੁਝ ਹੋ ਸਕਦਾ ਸੀ ਜੀ, ਉੱਥੇ ਸਾਰਿਆਂ ਦੀ ਇਹ ਨਾਲ ਸਪੋਰਟ ਲੈਂਦਾ, ਹਰੇਕ ਬੰਦੇ ਦੀ, ਖਹਿਰਾ ਸਾਹਿਬ ਨੂੰ ਵੀ ਨਾਲ ਲੈਂਦਾ, ਸਿਮਰਨਜੀਤ ਸਿੰਘ ਪੈਂਸ ਜੀ ਬੜੇ ਵਧੀਆ ਇਨਸਾਨ ਨੇ ਸਾਰੇ, ਉਹਨਾਂ ਨੂੰ ਆਪਦੇ ਨਾਲ ਜੋੜਦੇ, ਕਿੰਨਾ ਸਾਨੂੰ ਸੰਗਤ ਨੇ, ਪੰਜਾਬ ਦੇ ਸਮੁੱਚੀ ਪੰਜਾਬੀਅਤ ਨੇ ਕਿੰਨਾ ਵੱਡਾ ਹੁੰਗਾਰਾ ਦਿੱਤਾ ਉਸ ਬਰਗਾੜੀ ਮੋਰਚੇ ਤੇ। ਪਰ ਇਹ ਮਾਨ ਉਹਨੂੰ ਸਾਰਾ ਕੁਝ ਇਹ ਸਾਂਭ ਨਹੀਂ ਸਕਦਾ, ਸ਼ੁਰੂ ਤੋਂ ਹੀ ਏਦਾਂ ਕਰਦਾ ਹੈ ਜੀ। ਮੈਂ 89 ਤੋਂ ਮਤਲਬ ਫੈਡਰੇਸ਼ਨ ਚ ਰਿਹਾ ਜੀ, ਅਸੀਂ ਇਲੈਕਸ਼ਨ ਲੜੇ ਨੇ ਮਾਨ ਅਕਾਲੀ ਦਲ ਦੇ, ਜਦੋਂ ਇਹਦੇ 12 MP ਜਿੱਤੇ ਜੀ, ਉਦੋਂ ਵੀ ਇਹਨੇ ਕੁਛ ਨੀ ਕੌਮ ਦੇ ਪੱਲੇ ਪਾਇਆ ਜੀ। ਇੱਕ ਗੱਲ, ਇਹਦੇ ਜਿਹੜੇ ਨਾਲ ਤੁਰੇ ਹੋਏ ਨੇ ਇਨਸਾਨ, ਉਹ ਇੱਕ ਗੱਲ ਕਹਿੰਦੇ ਨੇ ਇਹਦੀ ਬੜੀ ਵੱਡੀ ਕੁਰਬਾਨੀ ਹੈ ਜੀ, ਇਹਦੀ ਬੜੀ ਵੱਡੀ ਕੁਰਬਾਨੀ ਹੈ ਜੀ। ਜੇ ਉਹਦੀ ਕੁਰਬਾਨੀ ਸੀ, ਉਹਦਾ ਕੌਮ ਨੇ ਮੁੱਲ ਪਾਇਆ ਜੀ ਜੀ, ਇਹਨੂੰ 12 ਸੀਟਾਂ MP ਦੀਆਂ ਜਿੱਤ ਕੇ ਦਿੱਤੀਆਂ ਸੀ ਜੀ। ਉਸ ਤੋਂ ਬਾਅਦ ਇਹਨੇ ਕੀ ਕੀਤਾ ਕੌਮ ਵਾਸਤੇ ਜੀ? ਕੁਛ ਨੀ ਕੀਤਾ, ਜੀਰੋ ਇਹਦੀ ਆਊਟਪੁੱਟ ਹੈ। ਸਿਰਫ ਇਹਨਾਂ ਖਾਲਿਸਤਾਨ ਦੇ ਨਾਅਰੇ ਲਾ ਦੇਣੇ, ਉਹਦੇ ਨਾਲ ਤਾਂ ਏਡੀ ਵੱਡੀ ਗੱਲ ਨੀ ਬਣ ਜਾਂਦੀ। ਹਾਂਜੀ, ਕੌਮ ਨੂੰ ਨਾਲ ਜੋੜੇ ਜੀ, ਲੋਕ ਮਾਸ ਲੋਕਾਂ ਨੂੰ ਨਾਲ ਲਵੇ, ਪਬਲਿਕ ਨੂੰ ਨਾਲ ਲਵੇ, ਪੰਜਾਬੀਆਂ ਨੂੰ ਨਾਲ ਲਵੇ ਜੀ, ਫਿਰ ਕੋਈ ਮੂਵਮੈਂਟ ਬਣ ਸਕਦੀ ਹੈ। ਤੁਹਾਨੂੰ ਲੱਗਦਾ ਹੈ ਕਿ ਹਜੇ ਵੀ ਪੰਜਾਬ ਦੇ ਵਿੱਚ ਜੁੜਤ ਹੈਗੀ, ਕੋਈ ਲੀਡਰ ਨਹੀਂ ਮਿਲਿਆ? ਬਿਲਕੁਲ ਨਹੀਂ, ਬਿਲਕੁਲ ਨਹੀਂ। ਹੁਣ ਵੇਖੋ, ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਬੈਂਸ ਨੇ ਜਿਹੜੇ ਜੀ, ਉਹ ਬੜੇ ਅੱਛੇ ਇਨਸਾਨ ਨੇ ਜੀ। ਵੇਖੋ, ਆਮ ਜਿਹੜਾ ਨੌਜਵਾਨ ਤਬਕਾ ਹੈ, ਅਸੀਂ ਵੀ ਇੱਥੇ ਬਾਹਰ ਬੈਠੇ ਵੀ, ਅਸੀਂ ਆਪਦੇ ਤੌਰ ਤੇ ਪੂਰਾ ਜ਼ੋਰ ਲਾ ਰਹੇ ਹਾਂ ਉਹਨਾਂ ਵਾਸਤੇ। ਹੋ ਸਕਦਾ ਸਾਨੂੰ ਕੋਈ ਆਸ ਦੀ ਕਿਰਨ ਉਹਨਾਂ 'ਚ ਨਜ਼ਰ ਆ ਰਹੀ ਹੈ ਕਿ ਉਹ ਪੰਜਾਬ ਸਮੁੱਚੇ ਪੰਜਾਬ ਵਾਸਤੇ ਕੋਈ ਨਾ ਕੋਈ ਭਲੇ ਦੀ ਗੱਲ ਕਰ ਸਕਦੇ। ਸਾਨੂੰ ਇੱਕ ਵਾਰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਮਿਹਰਬਾਨੀ ਜੀ, ਬਹੁਤ ਬਹੁਤ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਮੈਂ ਇੱਥੇ ਇੱਕ ਨਿੱਕੇ ਵਕਫੇ ਰੁਕ ਰਿਹਾ, ਮੈਂ ਵੇਖ ਪਾ ਰਿਹਾ ਕਾਫੀ ਸਾਰੀ ਕਾਲਸ ਇਸ ਟਾਈਮ ਫੋਨ ਲਾਈਨ ਦੇ ਉੱਤੇ ਹੈਗੀਆਂ, ਤੁਸੀਂ ਆਪਣੀ ਫੋਨ ਕਾਲਸ ਨੂੰ ਨਾ ਕੱਟਿਓ, ਮੈਂ ਜ਼ਰੂਰ ਤੁਹਾਡੀ ਕਾਲ ਲਵਾਂਗਾ। ਜੇਕਰ ਤੁਸੀਂ ਕਾਲ ਕੱਟ ਚੁੱਕੇ ਹੋ ਤਾਂ ਤੁਸੀਂ ਮੈਨੂੰ ਮੇਲ ਵੀ ਕਰ ਸਕਦੇ ਹੋ, info@justbroadcasting.com, harkeerat@justbroadcasting.com ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ ਲਿਖ ਕੇ ਮੇਲ ਰਾਹੀਂ ਵੀ ਤੁਹਾਨੂੰ ਭੇਜੀਏ। ਫਿਲਹਾਲ ਮੈਂ ਵਕਫੇ ਰੁਕ ਰਿਹਾ। ਅਤੇ ਵਕਫੇ ਤੋਂ ਬਾਅਦ ਜੀ ਆਇਆਂ ਨੂੰ ਜੀ ਸਾਰਿਆਂ ਦਾ, ਸਾਡੇ ਨਾਲ ਕਾਫੀ ਸਾਰੇ ਇਸ ਟਾਈਮ ਕਾਲਰ ਜੁੜੇ ਹੋਏ ਹਨ, ਅਤੇ ਜ਼ਿਆਦਾ ਸਮਾਂ ਨਾ ਵੇਸਟ ਕਰਦੇ ਹੋਏ ਇਹਨਾਂ ਦੇ ਵਿਚਾਰ ਆਪਾਂ ਸੁਣ ਲਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਲੀਆ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕੀ ਕਹਿਣਾ ਚਾਹੋਗੇ? ਸਰ ਜੀ, ਤੁਸੀਂ ਦੋ ਮੁੱਦੇ ਲਿਆਏ ਹੋ, ਇੱਕ ਤੇ ਬਰਗਾੜੀ ਵਾਲਾ ਜੀ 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 ਮੋਰਚਾ ਜੀ ਚੁੱਕਿਆ ਗਿਆ ਜੀ ਜੀ, ਤੇ ਜਿਹਨਾਂ ਮੋਰਚਾ ਲਾਇਆ ਸੀ ਉਹਨਾਂ ਦਾ ਫਰਜ਼ ਬਣਦਾ ਸੀ ਦੱਸਣਾ ਪਬਲਿਕ ਨੂੰ, ਪਬਲਿਕ ਉਹਨਾਂ ਦੇ ਨਾਲ ਤੁਰੀ ਸੀ। ਇਸ ਦੇ ਵਿੱਚ ਮੈਂ ਇੱਕ ਚੀਜ਼ ਹੋਰ ਐਡ ਕਰਾਂਗਾ ਕਿ ਚੁੱਕਿਆ ਗਿਆ ਕਿ ਚੁਕਾਇਆ ਗਿਆ? ਨਹੀਂ ਨਹੀਂ, ਮੇਰੀ ਗੱਲ ਸੁਣੋ, ਚੁਕਾਇਆ ਵੀ ਗਿਆ ਹੋਵੇ ਜੀ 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 ਜੀ, ਪਰ ਜਿਹਨਾਂ ਦੇ ਨਾਲ ਪਬਲਿਕ ਤੁਹਾਡੇ ਨਾਲ ਹੀ ਜੁੜੇ ਆ ਜੀ ਜੀ, ਤੁਸੀਂ ਸਾਡੀ ਗੱਲ ਦਾ ਜਵਾਬ ਦਿੰਦੇ ਹੋ ਕਿ ਨਹੀਂ ਦਿੰਦੇ? ਜੀ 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 ਜੀ, ਅਸੀਂ ਤੁਹਾਨੂੰ ਜਵਾਬ ਪੁੱਠਾ ਕਰੀਏ, ਸਿੱਧਾ ਕਰੀਏ, ਤੁਹਾਡੀ ਸ਼ਾਨ ਦੇ ਖਿਲਾਫ ਵੀ ਬੋਲੀਏ, ਤਾਂ ਵੀ ਤੁਸੀਂ ਸਾਨੂੰ ਦੱਸਦੇ ਹੋ ਕੁਛ ਜੀ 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 ਜੀ। ਲੋਕੀ ਟਰਾਲੀਆਂ ਭਰ ਭਰ ਕੇ ਉੱਥੇ ਜਾਂਦੇ ਰਹੇ ਨੇ ਜੀ ਜੀ, ਦੋ ਰੈਲੀਆਂ ਹੋਈਆਂ ਤਾਂ ਵੀ ਬਰਗਾੜੀ ਦੇ ਦੁਨੀਆ ਪਹੁੰਚੀ ਉੱਥੇ ਜੀ, ਟਰੈਕਟਰਾਂ ਦੇ ਟਰਾਲੀਆਂ ਦੇ ਜੀ, ਪੁਲਿਸ ਨੇ ਰਾਹ ਵੀ ਰੋਕੇ, ਲੋਕੀ ਪੈਦਲ ਵੀ ਗਏ ਜੀ, ਉਹਨਾਂ ਲੋਕਾਂ ਦਾ ਕੀ ਬਣੇਗਾ? ਇਹ ਆਪੇ ਮੋਰਚਾ ਚੁੱਕ ਕੇ ਘਰ ਬਹਿ ਗਏ ਤੇ ਜੀ ਜੀ ਜੀ। ਬਾਕੀ ਦੂਸਰਾ ਜਿਹੜੇ ਬਾਦਲ ਕੇ ਸੇਵਾ ਕਰਦੇ ਪਏ ਨੇ ਨਾ ਜੀ ਜੀ, ਸੇਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਕਰਨੀ ਸੀ, ਉਦੋਂ ਤੇ ਇਹਨਾਂ ਕੀਤੀ ਨੀ ਬੇਅਦਬੀ ਵਾਰੀ ਜੀ ਜੀ ਜੀ, ਫੜਨੇ ਦੇ ਦੋਸ਼ੀ ਸੀ ਜੀ, ਦੋਸ਼ੀ ਫੜੇ ਨੀ ਜੀ, ਤੇ ਆਪ ਦੋਸ਼ੀ ਕਬਾਲ ਹੁੰਦੇ ਪਏ ਵੀ ਅਸੀਂ ਗਲਤੀਆਂ ਕੀਤੀਆਂ। ਉਹ ਤਾਂ ਕਹਿੰਦੇ ਅਸੀਂ ਤਾਂ ਕੋਈ ਬੇਅਦਬੀ ਨਹੀਂ ਕੀਤੀ, ਉਹ ਤਾਂ ਤੁਸੀਂ ਵੇਖਿਆ ਵੀ ਸੀ ਵਿਧਾਨ ਸਭਾ ਇਜਲਾਸ ਜਦ ਹੋਇਆ ਸੀਗਾ ਤਾਂ ਉਹ 10-10, 5-5 ਰੁਪਏ ਦੀ ਜਿਹੜੀ ਰਿਪੋਰਟ ਸੀਗੀ ਉਹ ਵੇਚ ਰਹੇ ਸੀਗੇ, ਵੇਚ ਰਹੇ ਸੀ, ਆਪਣਾ ਜਲੂਸ ਹੀ ਕੱਢ ਰਹੇ ਸਰ ਜੀ, ਕੋਈ ਨਿਆਣਾ ਰਹਿ ਗਿਆ ਅੱਜ ਦੀ ਤਰੀਕ 'ਚ, 21ਵੀਂ ਸਦੀ ਜਾ ਰਹੀ ਹੈ ਜੀ ਜੀ। ਮੈਂ ਤੁਹਾਨੂੰ ਕੋਈ ਗੱਲ ਕਰਾਂ ਜੀ, ਤੇ ਉਹ ਸਾਰੀ ਦੁਨੀਆ ਸੁਣਦੀ ਵੀ ਤੁਸੀਂ ਕਿੱਥੇ ਬੋਲ ਰਹੇ ਪਏ ਜੀ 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 ਜੀ, ਤੇਰੀ ਗੱਲ ਸੁਣੋ ਜੀ, ਫੜਨੇ ਦੇ ਦੋਸ਼ੀ ਸੀ ਜੀ, ਤੁਸੀਂ ਜੋੜੇ ਸਾਫ਼ ਕਰਕੇ ਤੇ ਤੁਸੀਂ ਕਬਾਲ ਕਰ ਲਿਆ ਵੀ ਅਸੀਂ ਦੋਸ਼ੀ ਸੀ, ਅਸੀਂ ਉਹ ਰਾਮ ਰਹੀਮ ਦੇ ਉਹ ਬੰਦੇ ਸਾਰੇ ਫੜੇ ਗਏ ਨੇ ਜੀ, ਇਹ ਜੋੜੇ ਸਾਫ਼ ਕਰਦੇ ਤੇ ਵੇਖਿਆ, ਲੇਕਿਨ ਸਪੋਰਟ ਸ਼ੂਪਸ ਸਾਫ਼ ਕਰਦੇ ਮੈਂ ਕਦੀ ਨਹੀਂ ਦੇਖਿਆ ਸੀ, ਉਹ ਵੀ ਮੈਂ ਪਹਿਲੀ ਵਾਰ ਵੇਖਿਆ।
ਨਹੀਂ ਨਹੀਂ ਉਹ ਫਿਰ ਜਦੋਂ ਮੱਤ ਮਾਰੀ ਜਾਂਦੀ ਨਾ ਉਹਨਾਂ ਨੂੰ ਪਤਾ ਨੀ ਲੱਗਦਾ ਜੋੜਾ ਆ ਗਿਆ ਕਿਹੜਾ ਆ ਗਿਆ। ਜੀ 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 ਰੱਬ ਨੇ ਇਹਨਾਂ ਦੀ ਮੱਤ ਮਾਰ ਦਿੱਤੀ ਹੈ। ਜੀ ਜੀ ਮੇਰੀ ਗੱਲ ਸੁਣੋ ਵਾਲੀਆ ਸਾਹਿਬ। ਜੀ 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 25 ਸਾਲ ਇਹਨਾਂ ਰਾਜ ਕੀਤਾ। ਜੀ ਜੀ 5 ਵਾਰੀ ਮੁੱਖ ਮੰਤਰੀ ਬਣੇ ਨੇ। ਜੀ ਇਹ ਗੋਲਕ ਸ਼੍ਰੋਮਣੀ ਕਮੇਟੀ ਦੀ ਵੀ ਸਾਮੀ ਗਏ ਨੇ ਤੇ ਪੰਜਾਬ ਦੀ ਵੀ ਗੋਲਕ ਸਾਮੀ ਗਏ ਨੇ। ਗੁਰੂ ਨੇ ਇਹਨਾਂ ਨੂੰ ਕੱਖ ਨੀ ਕਿਹਾ, ਇਹਨਾਂ ਦੇ ਭਾਗਾਂ ਚ ਰਾਜ ਲਿਖਿਆ ਹੁੰਦਾ। ਕਹਿੰਦੇ ਨੇ ਵੀ ਤਪਸੋ ਤਪ ਤਪੱਸਿਆ ਕਰੋ ਤੇ ਰਾਜ ਮਿਲਦਾ ਤੇ ਰਾਜੋ ਗੁਨਾਹ ਕਰੋ ਤੇ ਨਰਕ ਮਿਲਦਾ। ਜੀ ਇਹ ਉੱਥੇ ਪਹੁੰਚ ਗਏ ਨੇ। ਜੀ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਸੱਚ ਬੋਲਣਾ ਬੜਾ ਔਖਾ, ਚਰਨ ਸਿੰਘ ਪ੍ਰੇਮਪੁਰਾ ਬੋਲਦਾ ਮੈਂ। ਜੀ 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 ਬਹੁਤ ਬਹੁਤ ਧੰਨਵਾਦ ਪ੍ਰੇਮਪੁਰਾ ਸਾਹਿਬ, ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝਾ ਕੀਤੀ, ਥੈਂਕ ਯੂ ਵੈਰੀ ਮੱਚ। ਮੇਰੇ ਨਾਲ ਹੋਰ ਵੀ ਬਹੁਤ ਸਾਰੇ ਕਾਲਰ ਜੁੜੇ ਹੋਏ, ਉਹਨਾਂ ਦਾ ਵੀ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਭਾਜੀ, ਮੈਂ ਸਕਰਾਮੈਂਟੋ ਸੁਖਪ੍ਰੀਤ ਬੋਲਦੀ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੋਗੇ? ਭਾਜੀ ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ ਜਿੱਦਾਂ ਇਹਨਾਂ ਨੇ ਸਿੱਖਾਂ ਦੇ ਨਾਲ ਮੈਂ ਜਿੰਨੇ ਇੰਨੇ ਸਿੰਘ ਨਾਲ ਜੁੜਿਆ ਸੀਗਾ ਉਹਨਾਂ ਨੇ ਬਹੁਤ ਗਲਤ ਕੀਤਾ ਹਨਾ, ਮੋਰਚੇ ਚੁੱਕ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਇਹਨਾਂ ਨੇ ਬਹੁਤ ਠੇਸ ਪਹੁੰਚਾਈ ਆ। ਜਿੱਦਾਂ ਜਥੇਦਾਰ ਦਾ ਫਰਜ ਨਹੀਂ ਨਿਭਾਇਆ। ਜੀ ਜੀ ਜੀ, ਜਥੇਦਾਰ ਇਹੋ ਜਿਹੇ ਜਥੇਦਾਰ ਨਹੀਂ ਹੁੰਦੇ। ਉਦੋਂ ਤਾਂ ਚਾਰ ਸਿੰਘ ਮਾਡਲ ਨੇ ਸਿਰ ਦੀ ਗੱਲ ਕੀਤੀ ਸੀ, ਭਾਵੇਂ ਮੇਰਾ ਸਿਰ ਲੱਗ ਜਾਵੇ, ਅੱਜ ਇਹਦਾ ਸਿਰ ਕਿੱਥੇ ਗਿਆ ਉਹ। ਜੀ ਜੀ ਹਨਾ, ਇਹਨਾਂ ਨੇ ਉਹੀ ਝੂਠੀ ਅਰਦਾਸ ਕੀਤੀ ਹੈ ਜਿਹੜੀ ਲੌਂਗੋਵਾਲ ਉਹਨਾਂ ਨੇ ਕਾਰਤਕ ਸਾਹਿਬ ਤੇ ਖੜ ਕੇ ਮੋਰਚੇ ਟਾਈਮ ਕੀਤੀ ਸੀ। ਜੀ ਜੀ, ਅਗਰ ਤੁਹਾਨੂੰ ਯਾਦ ਹੋਣਾ ਇੱਕ ਖਬਰ ਹੋਰ ਵੀ ਵਾਇਰਲ ਹੋਈ ਸੀਗੀ ਕਿ ਕਿਆ ਸੀਗਾ ਕਿ ਇਹਨਾਂ ਦੇ ਅਕਾਊਂਟ 'ਚ 20 ਕਰੋੜ ਪਏ ਹਨ, ਤਾਂ ਉਸ ਤੋਂ ਬਾਅਦ ਵੀ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ ਸੀਗਾ ਜਿਹੜੀ ਲੀਡਰਸ਼ਿਪ ਮੌਜੂਦ ਸੀਗੀ ਬਰਗਾੜੀ ਮੋਰਚੇ ਦੇ ਵਿੱਚ। ਚਲੋ ਲਾਉਂਦੇ ਰਹਿੰਦੇ ਆ ਹਨਾ, ਤੁਮ ਤਾਂ ਮੈਂ ਇਸ ਗੱਲ ਤੇ ਨਹੀਂ ਮੰਨਦੀ, ਪਰ ਹਾਂ ਮੈਂ ਇੱਕ ਗੱਲ ਜ਼ਰੂਰ ਮੰਨਦੀ, ਜਿਹੜੀ ਸਾਡੇ ਅੱਖੀ ਦੇਖੀ ਆ ਜਿਹੜਾ ਸਿਮਰਜੀਤ ਸਿੰਘ ਭਾਜੀ ਮਾਨਵਾ ਨਾ, ਇਹ ਬਾਦਲ ਨਾਲ ਵੀ ਜ਼ਿਆਦਾ ਗਦਾਰ ਵਾ। ਮੈਂ ਤੁਹਾਨੂੰ ਇਹ ਥੋੜੀ ਜਿਹੀ ਗੱਲ ਦੱਸਦੀ ਆ, ਜਦੋਂ ਇਹ ਨਾ ਇਹਨੂੰ ਬਾਹਰ ਕੱਢਿਆ ਇੰਨੀਆਂ ਵੋਟਾਂ ਨਾਲ ਜਿਤਾ ਕੇ, ਉਦੋਂ ਹਨਾ ਇੱਥੇ ਇਹਨੇ ਉਦੋਂ ਬੀਬੀ ਸਿੰਘ ਦੀ ਸਰਕਾਰ ਸੀਗੀ ਰਾਈਟ, ਇਹਨਾਂ ਨੇ ਹਨਾ ਇੱਥੇ ਮੇਤੇ ਚੌਂਕ ਉਦੋਂ ਜਾਰਜ ਫਰਨਾਂਡੀ ਜਿਹੜਾ ਸੀਗਾ ਉਹ ਸੀਗਾ ਡਿਫੈਂਸ ਮਿਨਿਸਟਰ, ਉਹਨਾਂ ਨੇ ਉਹਨੂੰ ਭੇਜਿਆ, ਉਹ ਕਹਿੰਦੇ ਵੀ ਮੁੰਡੇ ਜਿਹੜੇ ਆ ਹਥਿਆਰ ਰੱਖ ਕੇ ਘਰੋਂ ਘਰੀ ਬਹਿ ਜਾਣ, ਔਰ ਅਸੀਂ ਜਿਹੜਾ ਪੰਜਾਬ ਦੇ ਖਾਲਸਾ ਰੱਖਦੇ ਨੇ ਜਿੰਨੇ ਸਿੰਘ ਜੇਲ੍ਹਾਂ ਵਿੱਚ ਹੈਗੇ ਉਹ ਵੀ ਸਾਰੇ ਛੱਡ ਦਿੰਦੇ ਆ, ਜਿਹੜੀਆਂ ਤੁਹਾਡੀਆਂ ਮੰਗਾਂ ਸੀਗੀਆਂ ਆਨੰਦਪੁਰ ਸਾਹਿਬ ਮਸੇ ਮੰਨ ਲਵਾਂਗੇ, ਸੰਘਰਸ਼ ਛੱਡ ਦਿਓ। ਉਹ ਕਹਿੰਦੇ ਤੁਹਾਡਾ ਆਗੂ ਕੌਣ ਹੋਊਗਾ? ਉਹ ਕਹਿੰਦੇ ਸਿਮਰਨਜੀਤ ਸਿੰਘ ਮਾਨ ਨੂੰ ਬਣਾ ਲੈਂਦੇ ਆ। ਇਹਨਾਂ ਜਦੋਂ ਸਾਰਿਆਂ ਨੇ ਮਾਨ ਨਾਲ ਗੱਲ ਬਾਬਾ ਠਾਕਰ ਸਿੰਘ ਉਹਨਾਂ ਨੇ ਮੀਟਿੰਗ ਕੀਤੀ ਤੇ ਇਹਨਾਂ ਨੇ ਮਾਨ ਨੂੰ ਆਗੂ ਸਾਹਿਬ ਨੇ ਮਾਨ ਨਾਲ ਗੱਲ ਕੀਤੀ, ਮਾਨ ਨੇ ਪਤਾ ਉਦੋਂ ਕੀ ਕੀਤਾ ਸੀ? ਇਹ ਨਾ ਨਟਵਰ ਸਿੰਘ ਕੋਲ ਰਾਜਸਥਾਨ ਚਲੇ ਗਏ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਭਣੋਈਆ ਆ ਜੀ, ਤੇ ਮੈਨੂੰ ਜਿਹੜੇ ਸਿੰਘ ਆ ਉਹ ਨਾ ਆਹ ਬਣਾਉਂਦੇ ਆ ਤੇ ਕਹਿੰਦੇ ਤੂੰ ਸਾਡਾ ਆਗੂ ਬਣ ਜਾ। ਉਹਦੀ ਨੇ ਸਲਾਹ ਲਈ, ਉਹਨੇ ਕਿਹਾ ਕਿ ਜਦ ਤੱਕ ਇਹ ਮੁੰਡੇ ਸਾਰੇ ਜਿੰਦੇ ਆ ਇਹਨਾਂ ਨੇ ਤੈਨੂੰ ਆਪਣੀ ਮਰਜ਼ੀ ਨਾਲ ਨਹੀਂ ਚੱਲਣ ਦੇਣਾ, ਇਹਨਾਂ ਦਾ ਖਾਤਮਾ ਹੋ ਜਾਊਗਾ, ਉਸ ਤੋਂ ਬਾਅਦ ਫਿਰ ਤੈਨੂੰ ਅਸੀਂ ਤੇਰੀ ਸਰਕਾਰ ਬਣਾ ਕੇ ਦੇਵਾਂਗੇ ਤੇ ਫਿਰ ਤੂੰ ਆਪਣੀ ਸਰਕਾਰ ਚਲਾਈ। ਇਹਨੇ ਭਾਜੀ ਉਦੋਂ ਕੀ ਕੀਤਾ, ਇੰਨੀ ਗਦਾਰੀ ਕੀਤੀ ਮੁੰਡਿਆਂ ਦੇ ਨਾਲ, ਮੁੰਡੇ ਮਰਵਾ ਦਿੱਤੇ, ਆਪ ਕੁਰਸੀ ਲੈਣ ਦੇ ਮਾਰੇ ਨੇ, ਤੇ ਇਹ ਹਨਾ ਦੂਸਰਾ ਉੱਥੇ ਪੀ ਜੀ ਆਈ ਪਖੰਡ ਲਾ ਕੇ ਕਿ ਮੈਂ ਬਿਮਾਰ ਹਾਂ ਚਲੇ ਗਿਆ। ਬਾਬਾ ਠਾਕਰ ਸਿੰਘ ਹੁਣਾਂ ਨੇ ਇਹਦੇ ਕੋਲ ਮੁੰਡੇ ਭੇਜੇ ਕਿ ਤੂੰ ਕਿੱਦਾਂ ਚਾਹੁੰਦਾ, ਮੂੰਹ ਤੇ ਕੱਪੜਾ ਲੈ ਲਿਆ ਸੀ, ਕਹਿੰਦਾ ਮੈਂ ਬਿਮਾਰ ਹਾਂ। ਇਹਨੇ ਜਿੱਦਾਂ ਕਿੰਨਾ ਕਿ ਇਹ ਬਿਮਾਰ ਤਾਂ ਹੈ ਹੀ ਨਹੀਂ ਸੀ, ਇਹ ਪਖੰਡ ਰਚਨਾ ਰਚਿਆ ਸੀਗਾ ਕਿ ਮੈਂ ਬਿਮਾਰ ਹਾਂ, ਪੀ ਜੀ ਆਈ ਦਾਖਲ ਹੋ ਗਿਆ ਸੀਗਾ, ਪਰ ਇਹਨੇ ਉਹਦਾ ਸਲਾਹ ਨਟਵਰ ਸਿੰਘ ਦੀ ਲਈ ਸੀ, ਜਿੱਦਾਂ ਨਟਵਰ ਸਿੰਘ ਨੇ ਕਿਹਾ ਉੱਦਾਂ ਇਹਨੇ ਕੀਤਾ ਸੀਗਾ। ਬਾਹਰ ਜਿਹਨੇ ਬੀਪੀ ਸਿੰਘ ਨੂੰ ਚਿੱਠੀ ਲਿਖੀ ਤੇ ਮੈਂ ਤਾਂ ਜੋਬ ਕੀਤੀ ਆ, ਮੈਂ ਦੂਜਾ ਨੀ ਕੀਤਾ ਹੈਗਾ ਵੀ ਮੈਂ, ਤੁਸੀਂ ਸਮਝੋ ਕਿ ਮੈਂ ਸਿੱਖਾਂ ਦੇ ਨਾਲ ਹਾਂ, ਪਰ ਨਹੀਂ ਕਹਿੰਦਾ ਮੈਂ ਤਾਂ ਆਪਣੀ ਇਮਾਨਦਾਰੀ ਨਾਲ ਜੋਬ ਕੀਤੀ। ਜੋਬ ਇਹਨੇ ਕਿਹੜੀ ਕੀਤੀ ਆ ਜੀ? ਜੀ ਇਹਨੇ ਉੱਥੋਂ ਨਿਕਲ ਕੇ ਕਿਹੜੀ ਜੋਬ ਕੀਤੀ ਆ ਜੀ? ਸਾਰੇ ਭਾਜੀ ਇਹ ਯਾਨੀ ਕਿ ਇਹਨੇ ਸਿਰਫ ਇਹਨੇ ਉੱਥੋਂ ਇਹ 1420 ਨਹੀਂ ਕੀਤੀ ਆ, ਇਹ ਸਿਰਫ ਸੰਘਰਸ਼ ਨੂੰ ਢਾਹ ਲਾਉਣ ਲਈ ਬਾਹਰ ਆਇਆ ਸੀਗਾ ਜੀ। ਇਹਨਾਂ ਨੇ ਏਜੰਸੀਆਂ ਨੇ ਇਹਨੂੰ ਉਭਾਰ ਦਿੱਤਾ ਤੇ ਇਹਨੇ ਇੱਦਾਂ ਕੀਤਾ, ਤੇ ਗਾਹ ਹਜੇ ਵੀ ਇਹਦੇ ਵਿੱਚ ਲਾਲਸ ਉਹੀ ਆ ਵੀ ਹੋਰ ਕੋਈ ਲੱਗਿਆ ਜਿਵੇਂ ਮੈਨੂੰ ਕੁਰਸੀ ਮਿਲ ਜਾਵੇ। ਉਹੀ ਤਾਂ ਗੱਲ ਆ ਜੀ, ਕ੍ਰੈਡਿਟ ਲੈਣ ਦੀ ਹੋੜ ਜਿਹੜੀ ਆ ਨਾ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਦਿਨ ਬਰ ਦਿਨ ਅੱਗੇ ਜਾ ਰਹੀ ਹੈ, ਔਰ ਹਰ ਕੋਈ ਚਾਹੁੰਦਾ ਕਿ ਮੇਰੀ ਸਿਆਸਤ ਚਮਕੇ, ਮੇਰਾ ਨਾਂ ਹੋਵੇ ਔਰ ਮੈਂ ਅੱਗੇ ਆਵਾਂ। ਭਾਜੀ ਸਿਆਸਤ ਨਹੀਂ ਇਹਨੂੰ, ਥੇੜੇ ਦੇ ਵਿੱਚ ਲੋਕਾਂ ਨੇ ਇਹ ਵੀ ਕਿਹਾ ਵੀ ਮਾਨ ਸਾਹਿਬ ਤੁਹਾਨੂੰ ਬਾਹਰ ਵਿਦੇਸ਼ਾਂ ਤੋਂ ਇੰਨੇ ਕਰੋੜਾਂ ਇਕੱਠੇ ਹੋਏ ਆ ਪਾਰਟੀ ਦੇ ਨਾਂ ਤੇ, ਜਿਹੜੇ ਸਿੰਘ ਵਿਚਾਰੇ ਸ਼ਹੀਦ ਹੋ ਗਏ ਆ ਨਾ, ਜਿਹੜੇ ਸਾਰੇ ਦੇ ਸਾਰੇ ਉਹਨੇ ਪਰਿਵਾਰਾਂ ਨੂੰ ਤੁਸੀਂ ਜਾ ਕੇ ਨਾ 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 ਉਹ ਮੈਨੂੰ ਲੱਗਦਾ ਉਹ ਫਿਕਰ ਨਹੀਂ ਹੈਗੀ ਹੁਣ, ਉਹ ਫਿਕਰ ਨਹੀਂ ਹੈਗੀ। ਪਤਾ ਉਹਨਾਂ ਨੂੰ ਕੀ ਜਵਾਬ ਦੇ, ਉਹਦੇ ਵੀ ਜਵਾਬ ਦੀ ਗੱਲ ਦੱਸਦੀ ਆ ਜੀ, ਮੈਂ ਉਹਨਾਂ ਨੂੰ ਕੀ ਕਰਾਂ, ਕਹਿੰਦਾ ਮੈਂ ਆਪਣੀ ਪਾਰਟੀ ਨਹੀਂ ਚਲਾਉਣੀ ਜੀ। ਭੈਣ ਜੀ ਮਸਲਾ ਤਾਂ ਉਸੇ ਗੱਲ ਦਾ ਨਾ ਕਿ ਲੀਡਰ ਢੁੰਡ ਰਿਹਾ ਕੌਮ, ਲੀਡਰ ਨਹੀਂ ਮਿਲ ਰਿਹਾ ਕੌਮ ਨੂੰ, ਔਰ ਜਿਹੜੇ ਲੀਡਰ ਉੱਭਰ ਕੇ ਸਾਹਮਣੇ ਆ ਰਹੇ ਆ ਉਹਨਾਂ ਨੂੰ ਪਿੱਛੇ ਲਾਉਣ ਦੀ ਕੋਸ਼ਿਸ਼ ਹੋਈ ਦਿਨ ਬਰ ਦਿਨ ਹੁੰਦੀ ਜਾਂਦੀ। ਹਾਂ ਜੀ ਬਾਬੀ ਭਾਈ, ਧਿਆਨ ਸਿੰਘ ਮੰਡਵਾ ਇਹ ਭਾਵੇਂ ਠੀਕ ਹੈ, ਇਹਦੇ ਪਰਿਵਾਰ ਸ਼ਹੀਦ ਹੋਏ ਪਏ ਨੂੰ ਕਹਿੰਦੇ ਆ ਵੀ ਵਧੀਆ ਠੀਕ ਆ, ਇਹਦੀ ਇਹ ਰਿਸਪੈਕਟ ਕਰਦੇ ਆ, ਪਰ ਇਹ ਇਹ ਬਹਿੰਦਾ ਸਨਮਾਨ ਦਾ
ਤੇ ਮੈਂ ਜਜ਼ਬਾਤਾਂ ਦੀ ਕਦਰ ਕਰਦਾ ਜਿਹੜੇ ਤੁਸੀਂ ਆਪਣੇ ਜਜ਼ਬਾਤ ਸਾਡੇ ਸਾਹਮਣੇ ਲੈ ਕੇ ਆਉਂਦੇ ਹੋ, ਆਪਣੇ ਵਿਚਾਰ ਸਾਡੇ ਨਾਲ ਸਾਹਮਣੇ ਲੈ ਕੇ ਆਉਂਦੇ ਹੋ, ਔਰ ਜਿਵੇਂ ਕਾਲਰ ਸਾਡੇ ਨਾਲ ਜੁੜ ਰਹੇ ਹੋ, ਉਹਨਾਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਰਹੇ ਹਨ, ਅਤੇ ਮੈਂ ਜ਼ਰੂਰ ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗਾ, ਤੁਸੀਂ ਵੀ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰੋ, ਹੇਠ ਲਿਖੇ ਨੰਬਰ ਦੇ ਉੱਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਇਸ ਸਮੇਂ ਵੇਖ ਪਾ ਰਹੇ ਕਾਫੀ ਸਾਰੀ ਕਾਲ ਜਿਹੜੀ ਹੈ ਕਿਊ ਦੇ ਵਿੱਚ ਪਈਆਂ, ਤੁਸੀਂ ਆਪਣੇ ਫੋਨ ਕਾਲ ਨੂੰ ਨਾ ਕੱਟਿਓ, ਮੈਂ ਜ਼ਰੂਰ ਤੁਹਾਡੀ ਕਾਲਸ ਨੂੰ ਲਵਾਂਗਾ ਇਸ ਬ੍ਰੇਕ ਤੋਂ ਬਾਅਦ। ਵਕਫ ਤੋਂ ਬਾਅਦ ਸਵਾਗਤ ਹੈ ਜੀ। ਸੰਘਰਸ਼ ਹੁੰਦਾ ਕਿ ਤਾਂ ਕਿ ਉਹਦਾ ਕੋਈ ਨਤੀਜਾ ਨਿਕਲ ਸਕੇ, ਅਸੀਂ ਆਪਣਾ ਰੋਸ ਪ੍ਰਗਟ ਕਰਦੇ ਹਾਂ ਤਾਂ ਕਿ ਸਾਨੂੰ ਐਂਡ ਆਫ ਦਾ ਡੇ ਰਿਜ਼ਲਟ ਮਿਲ ਸਕੇ। ਅਤੇ ਲੇਕਿਨ ਹੁਣ ਸਿੱਖ ਸੰਗਤ, ਸਿੱਖ ਡਾਇਸਪੋਰਾ, ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ, ਸਿੱਖ ਕੌਮ ਇਹ ਪੁੱਛਣਾ ਚਾਹੁੰਦੀ ਹੈ ਕਿ ਬਰਗਾੜੀ ਮੋਰਚਾ ਜੋ ਲਾਇਆ ਗਿਆ ਸੀਗਾ, ਔਰ ਪੂਰਾ ਵਿਸ਼ਵਾਸ ਸੀਗਾ ਸਿੱਖ ਕੌਮ ਨੂੰ ਕੁਝ ਨਾ ਕੁਝ ਬਿਹਤਰ ਹੋਏਗਾ, ਨਤੀਜੇ ਸਾਹਮਣੇ ਆਉਣਗੇ ਔਰ ਕੁਝ ਨਾ ਕੁਝ ਰਿਜ਼ਲਟ ਮਿਲੇਗਾ, ਲੇਕਿਨ ਉਹਦਾ ਆਊਟਕਮ ਕੀ ਮਿਲਿਆ ਐਂਡ ਆਫ ਦਾ ਡੇ ਜਦ ਇਹ ਮੋਰਚਾ ਖਤਮ ਹੋਇਆ? ਦੁਚਿੱਤੀ ਕਨਫਿਊਜ਼ਨ ਹਜੇ ਤੱਕ ਕ੍ਰੀਏਟ ਹੋਈ ਹੋਈ ਹੈ, ਪੈਦਾ ਹੋਈ ਹੋਈ ਹੈ, ਲੇਕਿਨ ਇਹਦਾ ਜਵਾਬ ਜਿਹੜਾ ਹਜੇ ਤੱਕ ਨਹੀਂ ਮਿਲਿਆ। ਇਹਨੂੰ ਹੀ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਕੀ ਲੱਗਦਾ? ਤੁਸੀਂ ਸਾਨੂੰ ਕਾਲ ਕਰ ਰਹੇ ਹੋ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਰਹੇ ਹੋ, ਇਸ ਨੂੰ ਲੈ ਕੇ ਵਿਚਾਰ ਕਰ ਰਹੇ ਹੋ, ਮੇਰੇ ਨਾਲ ਕਾਫੀ ਸਾਰੇ ਕਾਲਰ ਜੁੜੇ ਹੋਏ ਹਨ, ਉਹਨਾਂ ਦੇ ਵਿਚਾਰ ਆਪਾਂ ਸਮਝ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਮੇਰਾ ਨਾਮ ਗੁਰਚਰਨ ਸਿੰਘ ਬਸੀਨ ਹੈ ਜੀ, ਮੈਂ ਗਲੈਂਕੋ ਤੋਂ ਬੋਲ ਰਿਹਾ। ਸਤਿ ਸ਼੍ਰੀ ਅਕਾਲ ਬਸੀਨ ਜੀ, ਕੀ ਕਹਿਣਾ ਚਾਹੋਗੇ? ਮੈਂ ਕਹਿੰਦਾ ਜੀ ਮੰਡ ਸਾਹਿਬ ਔਰ ਦੋਦੂ ਸਾਹਿਬ ਦੋਵੇਂ ਜਿਹੜੇ ਹਨ ਨਾ, ਇਹਨਾਂ ਨੇ ਕੌਮ ਦਾ ਪੱਠਾ ਬਿਠਾ ਦਿੱਤਾ। ਤੇ ਜੋ ਵਿਸ਼ਵਾਸ ਉਹਨਾਂ ਦੇ ਉੱਤੇ ਸੀਗਾ, ਤੁਹਾਨੂੰ ਲੱਗਦਾ ਕੁਝ ਨਾ ਕੁਝ ਬੈਕ ਸਟੇਜ ਹੋਇਆ ਜਿਸ ਕਰਕੇ ਹੈ ਦੀ ਕੋਸ਼ਿਸ਼ ਹੈ ਜੀ? ਦਾਦੂਵਾਲ ਸਾਹਿਬ ਵੀ ਪੈਸਾ ਬਣਾ ਗਏ ਔਰ ਮੰਡ ਸਾਹਿਬ ਵੀ ਪੈਸਾ ਬਣਾ ਗਏ, ਬਸ ਸਮਝ ਗਏ ਕੌਮ ਦਾ ਬੜਾ ਗਲਤ ਕਰਕੇ ਗਏ ਜੀ ਜੀ, ਕਿਉਂਕਿ ਸਾਡੇ ਲੋਕ ਜਿੰਨੇ ਬਾਹਰ ਉਹ ਇੱਥੇ ਰਹਿੰਦੇ ਅਮਰੀਕਾ, ਕੈਨੇਡਾ, ਇੰਗਲੈਂਡ ਵਗੈਰਾ, ਪੈਸਾ ਫਟਾਫਟ ਭੇਜਣ ਤੋਂ ਸ਼ੁਰੂ ਕਰ ਦਿੰਦੇ ਜੀ, ਇਹ ਮੋਰਚਾ ਲੱਗਿਆ ਇੱਥੇ ਦੇ ਦਈਏ ਜੀ, ਉੱਥੇ ਦੇਣ ਤੇ ਕੀ ਉੱਥੇ ਇਕੱਠੇ ਕਰਕੇ ਆਪਣੇ ਰਾਹ ਪੈਂਦੇ ਨੇ, ਕੌਮ ਦਾ ਬੜਾ ਗਲਤ ਕਰਕੇ ਚਲੇ ਜਾਂਦੇ ਨੇ ਜੀ ਜੀ। ਮੈਂ ਅੱਜ ਤੱਕ ਕਹਿੰਦਾ ਜਿਹੜਾ ਵੀ ਕੋਈ ਵੀ ਹੋਵੇ ਕਿਸੇ ਨੂੰ ਪੈਸਾ ਨਾ ਦਿਓ, ਬਿਲਕੁਲ ਮੋਰਚੇ ਵਾਲਿਆਂ ਨੂੰ ਕਿਸੇ ਨੂੰ ਪੈਸਾ ਦਿਓ, ਇਹਨਾਂ ਦਾ ਕੋਈ ਧਰਮ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ, ਬਸ ਆਪਣੀ ਚੌਧਰੀ ਕਮਾਉਣ ਵਾਸਤੇ ਆਪਣਾ ਪੈਸਾ ਕਮਾ ਬਣਾਇਆ ਔਰ ਚੱਲ ਪਏ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕੀਤੀ, ਮੈਂ ਤੁਹਾਡੇ ਦੁੱਖ ਨੂੰ ਔਰ ਤੁਹਾਡੇ ਇਸ ਵਿਚਾਰ ਨੂੰ ਸਮਝ ਸਕਦਾ। ਮੇਰੇ ਨਾਲ ਹੋਰ ਵੀ ਕੋਈ ਜੀ ਵਾਲੀਆ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਕਹਿਣਾ ਚਾਹੋਗੇ? ਮੈਂ ਕਿਹਾ ਬਹੁਤ ਸੋਹਣਾ ਮੁੱਦਾ ਲਿਆਂਦਾ, ਪਹਿਲਾਂ ਤਾਂ ਇਹ ਦੇਖੋ ਜਿਹੜਾ ਇਹ ਮੋਰਚਾ ਸੀ ਬਰਗਾੜੀ ਦਾ, ਕਾਂਗਰਸ ਨੇ ਬਿਠਾ ਲਿਆ, ਕਾਂਗਰਸ ਨੇ ਉਠਾ ਲਿਆ ਜੀ, ਰਾਈਟ ਜੀ। ਬਾਕੀ ਇਹ ਆ ਵੀ ਜਿਹੜਾ ਇਹ ਮੋਰਚਾ ਸੀਗਾ ਇਹ ਕਾਂਗਰਸ ਨੇ ਬਿਠਾ ਲਿਆ ਤੇ ਕਾਂਗਰਸ ਨੇ ਉਠਾ ਲਿਆ, ਇਹਦੇ ਵਿੱਚ ਕਿਸੇ ਦਾ ਕੋਈ ਇਹਨੂੰ ਲੋਕਾਂ ਨੂੰ ਆਹ ਬੈਕਗਰਾਉਂਡ ਦਾ ਇਹਨਾਂ ਪਤਾ ਹੀ ਨਹੀਂ ਹੈ ਕੀ ਸੀਗੇ ਇਹ ਜੀ ਜੀ ਜੀ। ਦੂਜੀ ਗੱਲ ਤੁਸੀਂ ਜਰੂਰ ਚਾਨਣਾ ਪਾਓ ਕਿ ਨਾਮਾ ਜਿਹੜਾ ਅਕਾਲ ਤਖਤ ਤੇ ਹੋਇਆ ਜੀ ਜੀ, ਇਹਦੇ ਵਿੱਚ ਹੁਣ ਇਹ ਬਾਦਲ ਸਾਹਿਬ ਨਾਲ ਸਾਡੇ ਲੋਕਾਂ ਦਾ ਕਸੂਰ ਆ ਵੀ ਜਿਹੜੇ ਨੂੰ ਪੰਜ ਵਾਰੀ ਮੁੱਖ ਮੰਤਰੀ ਬਣਾਇਆ ਜੀ, ਰਾਈਟ ਜੀ, ਕਾਤੇ ਜਿੰਨੇ 25 ਸਾਲਾਂ ਚ ਪਾਪ ਚੜੇ ਇਹਦੇ ਸਿਰ ਤੇ, ਤੇ ਹੁਣ ਉਹ ਲਾਉਣੇ ਪੈਣੇ ਸੀਗੇ, ਐਸੇ ਉਮਰ ਚ ਆ ਕੇ ਇਹਨਾਂ ਨੂੰ ਹੁਣ ਪਾਲਿਸ਼ ਕਰਨੀਆਂ ਪਈਆਂ, ਜੁੱਤੀਆਂ ਭਾਂਡੇ ਮਾਂਜਣੇ ਪਏ, ਕੀ ਖੜਾ ਸੀ ਇਹਦੇ ਪਹਿਲਾਂ ਛੱਡ ਕੇ ਬਹਿ ਜਾ ਤੂੰ ਜੀ ਜੀ ਜੀ, ਆਰਾਮ ਨਾਲ ਆਪਣੇ ਘਰ ਬੈਠ ਕੇ, ਹਾਲੇ ਵੀ ਇਹ ਸ਼ਾਸ ਛੱਡ ਕੇ ਘਰ ਬੈਠ ਜਾਵੇ, ਮਹਾਰਾਜ ਦਾ ਨਾਮ ਜਪੇ। ਦੂਜੀ ਗੱਲ ਆ, ਸਾਰਾ ਜਿਹੜਾ ਅਕਾਲੀ ਦਲ ਆ ਇਹ ਸਾਰਾ ਹੀ ਪਾਪਾਂ ਦਾ ਭਾਗੀ ਹੋ ਗਿਆ ਜੀ ਜੀ। ਤੇ ਬਾਕੀ ਜਿਹੜੇ ਹੁਣ ਰਹਿ ਗਏ ਸੀ ਇਹਨਾਂ ਦੇ ਨਾਲ ਭਾਈਵਾਲ ਸੀਗੇ ਬੀਜੇਪੀ ਵਾਲੇ ਜੀ, ਉਹਨਾਂ ਨੂੰ ਵੀ ਹੁਣ ਕਰੂਗੇ ਹਵਨ ਜਗ, ਉਹ ਵੀ ਵੇਖਣਾ ਪੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਕੁਝ ਕਰਦੇ ਹਨ। ਉਹ ਵੀ ਕੁਝ ਕਰਦੇ ਆ, ਨਾਲ ਹੀ ਸੀ ਇਹਨਾਂ ਦੇ ਭਾਈਵਾਲ ਜੀ ਜੀ, ਉਹਨਾਂ ਨੂੰ ਵੀ ਇੱਦਾਂ ਕਸੂਰ ਆ ਜੀ ਜੀ। ਹੁਣ ਇੰਨਾ ਆ ਵੀ ਪਰਮਾਤਮਾ ਜਿਹੜੇ ਅਣਜਾਣੇ ਚ ਇਹਨਾਂ ਤੋਂ ਗਲਤੀਆਂ ਆਈਆਂ ਉਹ ਮਾਫ ਕਰ ਦੂਗਾ, ਜਿਹੜੇ ਜਾਣੇ ਚੋਈ ਹੋ ਰਹੇ ਹੋਣ ਕਿਉਂਕਿ ਆਉਣ ਵਾਲੇ ਸੱਚੀ ਗੱਲ ਸਮੇਂ ਦੇ ਵਿੱਚ 2019 ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ, ਤਾਂ ਬੀਜੇਪੀ ਖੁਸ਼ ਨਾ ਹੋ ਰਹੀ ਹੋਗੀ ਅਸੀਂ ਗੇਨ ਕਰ ਲਾਂਗੇ, ਹੁਣ ਅਕਾਲ ਦੇ ਆਪਣਾ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਜਾ ਚੁੱਕਿਆ ਕਿੱਥੇ ਨਾ ਕਿੱਥੇ, ਮੇ ਬੀ ਉਹ ਖੁਸ਼ ਹੋ ਜੀ, ਬੀਜੇਪੀ ਵੀ ਗਈ ਤਾਂ ਇਹ ਵੀ ਗਏ ਆ ਜੀ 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 ਜੀ। ਓਕੇ ਜੀ, ਥੈਂਕ ਯੂ ਵੈਰੀ ਮੱਚ, ਥੈਂਕ ਯੂ ਵੈਰੀ ਮੱਚ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਸਾਡੇ ਨਾਲ ਹੋਰ ਵੀ ਕਾਲਰ ਸਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਹਾਂਜੀ ਵੀਰ ਜੀ, ਮੈਂ ਗੁਰਦਿਆਲ ਸਿੰਘ ਬੋਲ ਰਿਹਾ ਜੀ, ਨਿਊਜਰਸੀ ਤੋਂ। ਸਤਿ ਸ਼੍ਰੀ ਅਕਾਲ ਗੁਰਦਿਆਲ ਸਿੰਘ ਜੀ, ਕੀ ਵਿਚਾਰ ਸਾਡੇ ਨਾਲ ਸਾਂਝੇ ਕਰਨੇ ਚਾਹੋਗੇ? ਵਿਚਾਰ ਜੀ, ਜਿਹੜਾ ਅੱਜ ਦਾ ਤੁਸੀਂ ਆਪਣੇ ਮੁੱਦਾ ਹੈ ਨਾ ਵੀ ਮਤਲਬ ਜਿਹੜੀ ਮਾਫੀਨਾਮਾ ਜਾਂ ਉਹਨਾਂ ਨੇ ਭੁੱਲਾਂ ਬਖਸ਼ਾਈਆਂ ਜੀ, ਇਹ ਤਾਂ ਖੈਰ ਮੈਂ ਡਰਾਮੇ ਆਖੂੰਗਾ, ਪਰ ਮੈਨੂੰ ਪਤਾ ਲੱਗਾ ਵੀ ਰਾਹੁਲ ਗਾਂਧੀ ਤੇ ਜਿਹੜੀ ਸੋਨੀਆ ਗਾਂਧੀ ਆ ਉਹ ਵੀ ਦਰਬਾਰ ਸਾਹਿਬ ਅਖੰਡ ਪਾਠ ਰਖਾ ਰਹੇ ਆ ਜੀ, ਤੇ ਕੀ ਸਿੱਖ ਕੌਮ ਉਹਨਾਂ ਨੂੰ ਮਾਫ਼ ਕਰੂਗੀ? ਮੈਂ ਲੱਗਦਾ 1984 ਸਿੱਖ ਜੈਨੋਸਾਈਡ ਨੂੰ ਲੈ ਕੇ ਹੁਣ ਉਹ ਆਪਣੀ ਭੁੱਲ ਬਖਸ਼ਾਉਣਗੇ।
ਦਸੰਬਰ ਦੇ ਮਹੀਨੇ ਕਿਉਂ ਹੋ ਰਹੀਆਂ ਕਿਉਂਕਿ 2019 ਆਉਣ ਵਾਲੀ ਇਸ ਕਰਕੇ ਤਾਂ ਨਹੀਂ ਹੋ ਰਹੀ ਇਸੇ ਕਰਕੇ ਮੋਹਰੇ ਆਏ ਆ ਕਿਉਂ ਉਹਨਾਂ ਨੂੰ ਪਤਾ ਬਈ ਇਹਨੂੰ ਤਾਂ ਕਿਸੇ ਆਪਣਾ ਜਿਹੜਾ ਮੁੰਡਾ ਸੁਖਵੀਰ ਬਾਦਲ ਦਾ ਮੰਨਣਾ ਨੀ ਕਿਸੇ ਨੇ ਤੇ ਚਲੋ ਇਹ ਬੁੜਾ ਆ ਇਹਨੂੰ ਇਹੀ ਮਿਹਨਤ ਕਰਕੇ ਦੇਖ ਰਹੇ ਸੰਗਤ ਦੀ ਪਰ ਹੁਣ ਸੰਗਤ ਬਹੁਤ ਪੜ੍ਹੀ ਲਿਖੀ ਆ ਨਾ ਮਤਲਬ ਹੁਣ ਉਹ ਪੁਰਾਣਾ ਜ਼ਮਾਨਾ ਨਿਕਲ ਗਿਆ ਜੀ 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 ਸੋ ਹਾਂਜੀ ਇਹਨਾਂ ਨੇ ਹੁਣ ਆਪਣੀਆਂ ਕੀਤੀਆਂ ਦੀ ਪਾਉਗੇ ਨਾ ਜ਼ਰੂਰ ਜੀ ਜੀ ਸਟੈਚੂ ਪਹਿਲਾਂ ਯੂਜ਼ ਹੁੰਦੇ ਸੀਗੇ ਕਿ ਇੱਕ ਜਗ੍ਹਾ ਖੜਾ ਕਰਤਾ ਔਰ ਉੱਥੋਂ ਉਹਨੂੰ ਜੋ ਮਰਜ਼ੀ ਉਹਦੇ ਉੱਤੇ ਰੰਗ ਪੇਂਟ ਕਰਤਾ ਤੇ ਆਈ ਥਿੰਕ ਕਿ ਹੁਣ ਸਟੈਚੂ ਨਹੀਂ ਬਣਨਾ ਚਾਹੀਦਾ ਤੁਹਾਨੂੰ ਅਗਰ ਕੋਈ ਗੱਲ ਕਹਿਣੀ ਤੇ ਸੰਗਤ ਦੀ ਕਚਹਿਰੀ ਦੇ ਵਿੱਚ ਆ ਕੇ ਜ਼ਰੂਰ ਹਾਂ ਉਹੀ ਆ ਨਾ ਜੇ ਹੁਣ ਜਿਸ ਤਰ੍ਹਾਂ ਮਤਲਬ ਕੱਲ ਨੂੰ ਆਉਣਗੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਉਹ ਵੀ ਖੜਬੜ ਕਰਾਉਣਗੇ ਉਹ ਵੀ ਕਹਿਣਗੇ ਅਸੀਂ ਭੁੱਲਾ ਪੁਛਾਉਣ ਆਏ ਆ ਜੀ ਸਾਨੂੰ ਮਾਫ ਕਰ ਦਿਓ ਜੀ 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 ਤੇ ਇਹ ਸੁਖਵੀਰ ਬਾਦਲ ਨੇ ਸੰਗ ਪਾੜ ਪਾੜ ਉਹਨਾਂ ਦਾ ਵਿਰੋਧ ਕਰਨਾ ਆਈ ਥਿੰਕ ਮੈਨੂੰ ਲੱਗਦਾ ਬਹੁਤ ਬਹੁਤ ਧੰਨਵਾਦ ਤੁਸੀਂ ਗੱਲ ਜਿਹੜੀ ਸਾਡੇ ਨਾਲ ਰੱਖੀ ਜਿਹੜਾ ਮੈਨੂੰ ਲੱਗਦਾ ਮੈਂ ਹੁਣ ਆਪਣੇ ਵਿਚਾਰ ਤੁਹਾਡੇ ਨਾਲ ਜ਼ਰੂਰ ਰੱਖ ਦੇਵਾਂ ਜਿਹੜਾ ਇੰਟਰਨੈਸ਼ਨਲ ਪ੍ਰੈਸ਼ਰ ਕ੍ਰੀਏਟ ਹੋਇਆ ਨਾ ਜੀ ਜਿਹੜਾ ਸਿੱਖ ਡਾਇਸਪੋਰਾ ਨੇ ਇੰਟਰਨੈਸ਼ਨਲ ਪ੍ਰੈਸ਼ਰ ਕ੍ਰੀਏਟ ਕੀਤਾ ਮੈਨੂੰ ਲੱਗਦਾ ਉਸਦਾ ਨਤੀਜਾ ਹੈ ਕਿ ਹੁਣ ਦੋ ਜਿਹੜੇ ਉੱਥੇ 1984 ਸਿੱਖ 1984 ਸਿੱਖ ਜੈਨੋਸਾਈਡ ਨੂੰ ਲੈ ਕੇ ਜਿਹੜੇ ਆਰੋਪੀ ਸੀਗੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਜ਼ਾ ਹੋ ਰਹੀ ਹੈ ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਹਿਸਾਸ ਹੋ ਰਿਹਾ ਕਿ ਜੋ ਅਸੀਂ ਕੀਤਾ ਉਹ ਠੀਕ ਨਹੀਂ ਕੀਤਾ ਜਿਵੇਂ ਹੁਣ ਸਾਨੂੰ ਕਾਲਰ ਦੱਸ ਰਹੇ ਸੀ ਕਿ ਰਾਹੁਲ ਗਾਂਧੀ ਸੋਨੀਆ ਗਾਂਧੀ ਅਖੰਡ ਪਾਠ ਸਾਹਿਬ ਦੇ ਭੋਗ ਰਖਵਾ ਰਹੇ ਹਨ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਦਬਾਅ ਜਿਹੜਾ ਉਹ ਇੰਟਰਨੈਸ਼ਨਲ ਪ੍ਰੈਸ਼ਰ ਹੀ ਹੋਇਆ ਉਹਨਾਂ ਦੇ ਉੱਤੇ ਕ੍ਰੀਏਟ ਹੋਇਆ ਜਿਸ ਕਰਕੇ ਹੁਣ ਇਹ ਸਾਨੂੰ ਸੁਣਨ ਨੂੰ ਮਿਲ ਰਿਹਾ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਏਗਾ ਉਹ ਵੀ ਤੁਹਾਡੇ ਸਾਹਮਣੇ ਅਸੀਂ ਜ਼ਰੂਰ ਲੈ ਕੇ ਆਵਾਂਗੇ ਔਰ ਮੁੱਦੇ ਦੇ ਵਿੱਚ ਰੱਖਾਂਗੇ ਅਜਿਹੇ ਮਸਲੇ ਤਾਂ ਕਿ ਤੁਸੀਂ ਉਸ ਮੁੱਦਿਆਂ ਦੇ ਉੱਤੇ ਉਸ ਮਸਲਿਆਂ ਦੇ ਉੱਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕੋ ਲੇਕਿਨ ਫਿਲਹਾਲ ਮੈਨੂੰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਮੈਂ ਸਭ ਤੋਂ ਪਹਿਲਾਂ ਉਹਨਾਂ ਸਾਰੇ ਕਾਲਰਸ ਨੂੰ ਅਪੋਲੋਜਾਈਜ਼ ਕਰਨਾ ਚਾਹੁੰਦਾ ਮਾਫੀ ਮੰਗਣਾ ਚਾਹੁੰਦਾ ਜਿਨ੍ਹਾਂ ਦੀ ਕਾਲਸ ਮੈਂ ਨਹੀਂ ਚੱਕ ਪਾਇਆ ਲੇਕਿਨ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ ਹਰਕੀਰਤ @justbroadcasting.com info@justbroadcasting.com ਦੇ ਉੱਤੇ ਫਿਲਹਾਲ ਅੱਜ ਦੇ ਮੁੱਦੇ ਦੇ ਵਿੱਚ ਇੰਨਾ ਹੀ ਮੈਨੂੰ ਹਰਕੀਰਤ ਸਿੰਘ ਆਲੂਵਾਲੀਆ ਅਤੇ ਮੇਰੀ ਪੂਰੀ ਟੀਮ ਨੂੰ ਦਵੋ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ